हाँ जी प्यार भरी सत श्री अकाल सारिआं नूं। अज असीं ना टॉक शो करना सी ते मैं ना इंस्टाग्राम उत्ते स्टोरी पाई भी अज टॉक शो विच किहड़े टॉपिक रखीए ते बहुत सारे भैण भरावां ने थले जवाब भी दित्ते। इंदर किरत दिवाली गिफ्ट गुरलाल बाबा दीप मठारू राम रहीम दे परोल ते इंदर किरत दी शॉपिंग दीप मठारू पंजाबी ब्लॉगर दा ड्रामा दीप मठारू नूं वधाइयां ते बनदियां सारे वालों दीप मठारू ते दी सिद्धू मूसे वाला जस्टिस ਵਧੀਆ ਡੰਡਾ ਫਿਰ ਉਹ ਅੱਜ ਸਟਾਰਟ। ਜਾਣੀ ਕਿ ਬਹੁਤ ਸਾਰੇ ਆਏ ਪੰਜਾਬੀ ਵਲੋਗਰ ਵਾਈਫ ਗੋਨ ਟੂ ਇੰਡੀਆ ਮਿਸਟਰ ਬਣ ਮਾ ਗਗਨ ਲਾਲੀ ਮਾਰ ਰਾਣੀ ਜਿੰਦ ਕੌਰ ਅਤੇ ਜਾਣੀ ਕਿ ਕੁੱਲ ਮਿਲਾ ਕੇ ਦੀਪ ਮਠਾ ਤੋਂ ਜ਼ਿਆਦਾ ਆਈਆਂ ਅਤੇ ਕਰਦੇ ਹਾਂ ਫਿਰ ਕੁੱਤੇ ਖਾਣੀ। ਹਾਂਜੀ ਇੰਨੇ 'ਚ ਸਾਰੇ ਟੁੱਪਕ ਨੇ ਇਕੱਲੇ ਕੋਲ ਤਾਂ ਸਾਂਭੇ ਨਹੀਂ ਜਾਣੇ। ਹਾਂਜੀ ਇਸ ਕਰਕੇ ਅੱਜ ਮੇਰਾ ਸਾਥ ਦੇਣਗੇ ਭੈਣ ਭਰਾ ਅਤੇ ਚੱਕਦੇ ਹਾਂ ਜੀ ਪਹਿਲੀ। ਹੈਲੋ ਹਾਂਜੀ ਭੈਣ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਮਨੀਸ਼ਾ ਬੋਲ ਰਹੀ ਹਾਂ ਯਮੁਨਾ ਨਗਰ ਤੋਂ। ਹਾਂਜੀ ਭੈਣ ਹੁਕਮ ਕਰੋ ਤੁਸੀਂ। ਦੀਪ ਮਠਾਰੂ ਹਾਂਜੀ ਜੀ ਦੀਪ ਮਠਾਰੂ ਨੂੰ ਜੀ ਦੀਪ ਮਠਾਰੂ ਕਿੰਨਾ ਸੋਹਣਾ ਵਲੋਗਰ ਹੈ। ਉਹਨੂੰ ਮਾਰੋ ਉਸਕੋ ਮਾਰੂ ਕਹਾਂ ਸੇ ਮਾਰੂ ਉਸਕੋ ਬਟਾਲਾ ਜਾਣਾ ਪੜੇਗਾ ਉਸਕੇ ਲਈ ਮਾਰ ਦੇ ਛਿੱਤਰ ਉਹਦੇ ਛਿੱਤਰ ਮਾਰੋ ਮਾਰ ਦੀਏ ਪਹਿਲੇ ਦੋ ਛਿੱਤਰ ਮਾਰੋ ਦੋ ਛਿੱਤਰ ਮਾਰ ਦੀਏ ਭੈਣ ਮਾਰ ਦੀਏ ਠੀਕ ਹੈ ਜੀ। क्या कहना चाहते हैं मतलब हर जगह जाके उसको हर जगह जाके मतलब उसको बेटा ही चाहिए भगवान के मतलब जहाँ भी वो मंदिरों में जाता है क्या बेटियाँ मतलब अच्छी नहीं होती। हाँ क्या बेटी अच्छी नहीं होती है ना। बिल्कुल बिल्कुल आपका बहुत अच्छा पॉइंट है। गलत है ना। हाँ गलत है गलत। हाँ जी तो इसलिए बस यही कहना था मुझे। पहलवानी तो सिर्फ छोरे करे हमारी चोरियाँ छोरों से कम है के जे ऐसा क्यों करता है जे न्यू जनरेशन का बच्चा है ना जो दी मठारू है को बुढ़ा तो नहीं है वो 80 साल ऐसा क्यों करता है। इसके पेरेंट्स भी इसको इसी में ही सपोर्ट करते हैं आपके बेटा हो इसके मतलब फादर भी ऐसे ही कह रहे थे उसमें गांड फटे तो फटे नबाबी ना घटे। हाँ आपके हिसाब से दीप मठारू में कौन से पुर्जे की कमी है उसके दिमाग में कौन सा पुर्जा उसका कम है जो उसको समझ नहीं आता कि जे लड़कियां और लड़के सेम है कोई इनमें अंतर नहीं। उसका तो दिमाग ही नहीं है उसमें दिमाग की कमी है पूरा दिमाग ही नहीं दिया उसको भगवान हाँ, ने बिल्कुल बिल्कुल ब्रेनलेस है वो। और मेरी बहन हाँ जी दीप मठारू के अलावा आपको आप कौन सा व्लॉगर देखती थी पहले। बस एक दीप मठारू की और बात ये ना अपने मतलब व्लॉग्स में पहले बोलता था ना कि इसके मतलब बहन के देवर की शादी है जी, तो जी। वो शादी के भी इसने व्लॉग डिलीट कर दिए वो हुई भी नहीं और इसने बताया भी नहीं कुछ उसके बारे में पता लग गया होगा किनके घर आज का व्लॉग फिर तुहानू पता ही है कंटिन्यू की चल रहा साडे घर दे विच ते कुछ ब्याह दी तैयारियां ते अज आपां जावांगे थोड़ा बहुत शॉपिंग करन दे। आप बात कर रही हैं जो दीप मठारू की बहन का देवर था उसकी। हाँ जी हाँ मेरी मम्मी भी कल यही सेम बात बोल रही थी यार बहन चो सारे मिलके हमको पागल बना रहे मादर चोत के बच्चे। वो भी बोल रही थी पूछना अपनी वीडियो में कि दीप मठारू की जो बहन है उसके देवर की शादी थी वो उन्होंने पूरा नहीं दिखाया क्या बात है। हाँ जी आधी दिखाई थी आधी पता नहीं खत्म ही कर दिया थी। एंजॉय करो ना यार हमको क्या फर्क पड़ता है। क्या पता मेरे मुझे लगता है लड़की नहीं पहुंची मंडप में ना वो किसी और के साथ भागी। मोदी जी पंजाबी में कंफर्टेबल नहीं हूँ क्योंकि मैं हरियाणा में रहती हूँ ना हमारी मदर टंग हिंदी है तो मैं हिंदी बोलती हूँ कोई दिक्कत तो नहीं कोई प्रॉब्लम नहीं कोई प्रॉब्लम नहीं। मैं कैसी हिंदी बोल रहा हूँ आपके हिसाब से कितनी रेटिंग देगी। अच्छी बोल रहे हो 10 out of 10। ओह माय गॉड थैंक यू मेरी बहन। और किसी के ऊपर बात करनी हो आज इंडिया हार गया मैच देखा। हाँ जी इंडिया हार गया वो तो दिख ही रहा था मैच में बस इंडिया पाकिस्तान का मैच अच्छा रहा। So sad. दिवाली से पहले दिवाली होगी। थैंक यू मेरी बहन है ठीक है थैंक यू। अच्छा उस्ताद जी की हाल चाल है। ओके वधिया मीर मैं बोलदा फौजी रविंदर पाल सिंह डेरा बाबा नानक पिंड कठियाला पत्ती दल मंडी रामा। माय गॉड तू तो पूरा आधार कार्ड पढ़ छड़े। अच्छा उस्ताद जी हाय ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਹਾਂਜੀ ਅੱਜ ਦੇ ਟੌਪਿਕ ਤੇ ਕੀ ਕਹਿਣਾ ਚਾਹੁੰਦੇ ਵੈਸੇ ਟੌਪਿਕ ਤੇ ਕੋਈ ਨਹੀਂ ਆ ਖੁੱਲੀ ਛੁੱਟੀ ਅੱਜ ਤੁਹਾਨੂੰ। ਹਾਂਜੀ ਹਾਂਜੀ ਹਾਂ ਕਰੋ ਗੱਲ ਮੈਂ ਵੀਰ ਉਦਨ ਨਹੀਂ ਤੁਹਾਨੂੰ ਡਿਮਾਂਡ
डिमांड करन दिया लम्बे नाक वाली नी जिहड़ी एंजल शिवम दी घर वाली अज कर लै तू सबे गल्लां खोल के तेरा मेरा लेशन किया तक जी चुई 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 कमादो फड़ के चुई ते बच्चा कोई भी नहीं ते की होया उहनूं की कहिंदे हुंदे ने चुई चुई कमादे सुई ते पूछो फड़ के तुसीं ते बच्चा कोई भी नहीं ओह कोई अभी नक नहीं अपना वेंदी केड़े हिसाब ना तुसीं दसो तुसीं तजर्बेकार बंदे केड़े हिसाब ना टिटी उड़ चुकी की फिरदी हो ओ मेरी बीवी है मैं उनू प्यार करना वा यार पता नहीं वीर कोई आईडिया समझ नहीं कोई आंदी गल समझू बाहर इत्थे वड्डे वड्डे सेंटेंस भी डॉक्टर भी हार गए ओनू ना बंदा खूंगी वाली खूंगी वाले माझे च कहिंदे डंडे दे नाल निक्के निक्के कंडे हुंदे ना ओ डंडा फड़ के ते नगर चढ़े इन्हां दे खराब कर दीप मुठड़ हो सकता है डॉक्टर अल्ट्रासाउंड भी करवाण नूं बोलन ते फिर जे कहणगे ते करवा लांगे इहदियां बड़ियां शिकायतां आंदियां यार संदीप भाभी नूं ना 3 महीने काम ना करन दो कोई भारा काम ना करन दो इहनूं पैरा भार ना बैठन दो तुसीं अपना घर वेखो यार लोकां नूं लोक वे किवें सलाहां दिंदे ने आके ना संदीप भाभी पैरा भार ना बैठन दो शदाई जी जिन्हें न्याणा जमना उन्हें पता सारा कुछ मुझे क्रेडिट नहीं चाहिए किदा नहीं बहन देना जे नाले ए की वे भी नाले उस्ताद जी कोई गल नहीं चलो ठीक है वीर जी मैं अगली कॉल चक ला हां जी मैं गल कर रहा जलालाबाद जिला फाजिलका जलालाबाद जिला फाजिलगढ़ की नाम मेरे वीर दा अय्यर अय्यर वेणुगोपाल अय्यर वेणुगोपाल अय्यर मुत्तुस्वामी वेणुगोपाल अय्यर मुत्तुस्वामी वेणुगोपाल अय्यर चिन्नस्वामी मुत्तुस्वामी वेणुगोपाल अय्यर परंबदूर चिन्नस्वामी मुत्तुस्वामी वेणुगोपाल अय्यर रवि चौधरी रवि चौधरी चौधरी साहब चौधरी साहब चौधरी साहब की कहना चाहते हो मैं ऑमलेट खाऊंगा गल करनी है भी जेड़ा व्लॉगर ने पाया गंद जी जी ठीक है जी जी मैं ना बुरे हाल हो निके निके न्याणे व्लॉगिंग च वड़ी जांदे है रात नूं उठ उठ के मैं कहंदा हुंदा यार की हो गया ये ते गल है मेरा भरा इहदा की हाल है हाथ दस्ती वाला काम के मेहनत भाई किरत कोई नहीं करनी चाहुंदा अज दे समय दे विच इसको रोजगार मानेंगे कि नहीं मानेंगे जी हर बंदा चाहुंदा है भी बस लुचपुणे वाले काम करके ते साडी कमाई बणी जे 18 साल दा जवाक भी अजकल आंदा है भी मेरा विआह हो जे जनानी नाल मैं करा व्लॉगिंग शुरू ते बस पैसे आई जाने हैं बिल्कुल इंजी गल सोहनी गल कर रहे मेरा भरा ठीक है वड्डे वीर जी जी मेहनत करी दी है सारे दिन दे विच भाई 700 रुपया शामा नु बचदा आत्मनिर्भर भारत सोनी गल की काम करता मेरा भरा मेरा ही स्टेडियम मेरा ही मैच और मेरा ही रूल्स और मैं खुद ही एम्पायर क्या बात कर रहे भाई मैं मेरा खुद का मेडिकल स्टोर आ अच्छा ਫਾਜ਼ਿਲਕਾ ਹੀ ਤੇ ਹਾਂਜੀ ਮੈਂ ਫਾਜ਼ਿਲਕਾ ਤੋਂ ਵੱਲ ਸਿੱਖਿਆ ਸੀ ਮੇਰਾ ਮੈਡੀਕਲ ਸਟੋਰ ਹੁਣ ਮੈਂ ਫਿਰੋਜ਼ਪੁਰ ਦੇ ਵਿੱਚ ਬਣਾਇਆ ਠੀਕ ਸੋਹਣੀ ਗੱਲ ਸੋਹਣੀ ਗੱਲ ਬਹੁਤ ਅੱਛੀ ਬਾਤ ਹੈ ਹਾਂਜੀ ਤੇ ਵਾਈਫ ਮੇਰੀ ਵੀ ਗਵਰਨਮੈਂਟ ਐਮਪਲੋਈ ਹੈ ਹੈਲਥ ਡਿਪਾਰਟਮੈਂਟ ਦੇ ਵਿੱਚ ਕਲਰਕ ਨੇ ਤੇ ਉਸ ਸੇ ਮੇਰਾ ਕੀ ਫਾਇਦਾ ਮੁਝੇ ਕੀ ਮਿਲ ਰਹਾ ਹੈ ਮੁਝੇ ਕੀ ਦੇ ਰਹਾ ਹੈ ਕੋਈ ਤੇ ਮੈਂ ਵੀ ਪਹਿਲਾਂ ਸਟਾਰਟਿੰਗ ਦੇ ਵਿੱਚ ਵਲੌਗਿੰਗ ਸ਼ੁਰੂ ਕੀਤੀ ਸੀਗੀ ਭਾਜੀ ਜੀ ਜੀ ਮੈਂ 2-3 ਮਹੀਨੇ ਵਲੋਗਿੰਗ ਸ਼ੁਰੂ ਕੀਤੀ ਹੈ ਆਪਣੇ ਪਿੰਡ ਐਕਸਪਲੋਰ ਕੀਤੇ ਨੇੜੇ ਦੀਆਂ ਧਾਰਮਿਕ ਸਥਾਨਾਂ ਸਾਡੇ ਬਾਬਾ ਸ਼ੇਰ ਸ਼ਾਹ ਵਲੀ ਜੀ ਹੈਗੇ ਆ ਕਾਫੀ ਜ਼ਿਆਦਾ ਮਾਨਤਾ ਹੈ ਉਹਨਾਂ ਦੀ ਅੱਛਾ ਜੀ ਬਟ ਫਿਰ ਮੈਂ ਸੋਚਿਆ ਕਿ ਬਾਈ ਐਵੇਂ ਨਹੀਂ ਕੰਮ ਚੱਲਣਾ ਇਹਦਾ ਤੈਨੂੰ ਦੂਜੇ ਵਲੋਗਰਾਂ ਦਾ ਕੰਮ ਹੀ ਸ਼ੁਰੂ ਕਰਨਾ ਪੈਣਾ ਹਾਂ ਬਿਲਕੁਲ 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 ਕਿਉਂਕਿ ਚੰਗੀਆਂ ਚੀਜ਼ਾਂ ਨੂੰ ਲੋਕ ਦੇਖਦੇ ਨੇ ਫਿਰ ਉਸ ਤੋਂ ਬਾਅਦ ਹਾਂ ਕਿਉਂਕਿ ਚੰਗੀਆਂ ਚੀਜ਼ਾਂ ਕੋਈ ਨਹੀਂ ਵੇਖਦਾ ਰੱਬ ਗੁਰੂ ਘਰ ਦੀਆਂ ਵੀਡੀਓ ਬਣਾਈਆਂ 100 ਵਿਊ 50 ਵਿਊ ਕਿਉਂਕਿ ਮੈਂ ਆਪਦੇ ਪਰਿਵਾਰਕ ਜ਼ਿੰਦਗੀ ਨਹੀਂ ਕਿਸੇ ਨਾਲ ਸਾਂਝੀ ਕਰਨੀ ਚੰਗੀ ਸਮਝੀ ਬਹੁਤ ਅੱਛੀ ਸੋਚ ਹੈ
ਗੁੱਡ ਮੇਰਾ ਭਰਾ। ਤੇ ਵੈਸੇ ਹੁਣ ਮੇਰਾ ਇੱਕ ਨੌਲੇਜ ਵਾਲਾ ਚੈਨਲ ਹੈ, ਮੈਂ ਉਹਦੇ ਉੱਪਰ ਆਪਣੀਆਂ ਮੈਡੀਸਿਨ ਦੀ ਨੌਲੇਜ ਦਿੰਦਾ, ਉਹ ਮੇਰਾ ਚੈਨਲ ਵਧੀਆ ਗਰੋ ਕੀਤਾ ਹੋਇਆ। ਬਹੁਤ ਸੋਹਣੀ ਗੱਲ, ਬਹੁਤ ਅੱਛੀ ਗੱਲ ਹੈ, ਤੇ ਥੈਂਕ ਯੂ ਮੇਰਾ ਵੀਰ, ਬਹੁਤ ਅੱਛੇ ਲੱਗੇ ਕਾਲ ਕਰਕੇ, ਗੱਲਬਾਤ ਕਰਕੇ, ਤੇ ਅਗਲੀ ਚੱਕ ਦੇ ਕਾਲ। ਇੱਕ ਛੋਟੀ ਜੀ ਬੇਨਤੀ ਵੱਡੇ ਵੀਰ, ਉਸਤਾਦ ਜੀ ਕਰੋ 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 ਕਰੋ। ਜੁੱਤੀ ਜੁੱਤੀ ਕਿੱਥੇ ਆਪਣੀ ਜੁੱਤੀ? ਲੈ ਮੇਰਾ ਭਰਾ, ਜੁੱਤੀ ਤਾਂ ਸੁੱਕੇ ਤੇ ਫੇਰ ਨਹੀਂ ਕਿਤੇ, ਦੱਸੋ ਤੁਸੀਂ। ਇੱਕ ਤਾਂ ਮੰਗਤੇ ਦੇ ਫੇਰ ਦੋ। ਚੀਟਿੰਗ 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 ਕਰਤਾ ਹੈ ਤੂੰ, ਹਮੇਸ਼ਾ ਮੇਰੇ ਸਾਥ ਚੀਟਿੰਗ ਕਰਤਾ ਹੈ, ਬੇਚਾਰਾ ਸੋ ਰਹਾ ਤਾ ਮੈਂ, ਸੁਪਨੇ ਦੇਖ ਰਹਾ ਤਾ ਮੈਂ। ਆਈ ਮੰਗਦੇ ਆ ਤੇਰੇ। ਅੱਛਾ ਇੱਕ ਮੇਰਾ ਭਰਾ ਸਲਵਾਸ ਵਾਲਾ, ਉਹਨੂੰ ਮੈਂ ਬੜਾ ਯਾਦ ਕਰਦਾ, ਪਰ ਯਾਦ ਉਦੋਂ ਹੀ ਕਰਨਾ ਜਦੋਂ ਤੁਹਾਡੀ ਵੀਡੀਓ ਵੇਖਣਾ। ਅੱਜ ਉਹਦੇ ਸਲਵਾਸ ਵਾਲੇ ਦੀ ਵੀ ਵੱਜ ਗਈ। ਥੈਂਕ ਯੂ ਮੇਰਾ ਵੀਰ। ਹੈਲੋ ਹੈਲੋ, ਹਾਂਜੀ ਭਾਈ, ਹੈਲੋ ਮੇਰੇ ਕੀ ਹਾਲ ਏ? ਬਸ ਵਧੀਆ ਭਾਜੀ, ਕੌਣ ਤੇ ਕਿੱਥੋਂ ਬੋਲ ਰਿਹਾ ਮੇਰਾ ਵੀਰ? ਭਾਜੀ ਮੈਂ ਆਨੰਦਪੁਰ ਸਾਹਿਬ ਨੂਰਪੁਰ ਵੇਦੀ ਤੋਂ ਬੋਲ ਰਿਹਾ, ਹਰਜਿੰਦਰ ਸਿੰਘ। ਓਏ ਹੋਏ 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 ਹਰਜਿੰਦਰ ਮੇਰਾ ਭਰਾ, ਹਰਜਿੰਦਰ ਸਾਹਿਬ ਕੀ ਕਹਿਣਾ ਚਾਹੁੰਦੇ ਹੋ? ਭਾਜੀ ਮੈਂ ਤਾਂ ਪਹਿਲਾਂ ਇਹਦੀ ਮਾਂ ਨਾ ਜਾਂਦਾ ਗਗਨ ਲਾਲੀ ਦੀ। ਆ ਕੀ ਹੋ ਗਿਆ ਮੇਰਾ ਭਰਾ, ਏਡਾ ਗੁੱਸਾ ਗਗਨ ਲਾਲੀ ਤੇ? ਇਹਨੇ ਥੋੜੇ ਦਿਨ ਪਹਿਲਾਂ ਵੀਡੀਓ ਪਾਈ ਇੱਕ, ਹਨਾ ਜੀ, ਕਿਹੜੀ? ਇਹਨੇ ਇੱਕ ਵੀਡੀਓ ਪਾਈ ਸੀ, ਕਿਹਦੇ ਪਿੰਡ ਗਿਆ ਮੁੰਡਾ ਸਿੰਗਰ ਹੈ ਕੋਈ ਇਹਦੇ ਨਾਲ ਦਾ ਹੀ, ਜਿਹਨੇ ਗਾਣੇ ਕੱਢ ਰਿਹਾ ਇਹ। ਅੱਛਾ, ਸੜਕ ਤੇ ਜਾ ਰਿਹਾ, ਉੱਥੇ ਨਾ ਮੋਟਰਸਾਈਕਲ ਤੇ ਕੋਈ ਕੁੜੀ ਟੱਪੀ ਹੋਣੀ, ਉਹਦੇ ਬਾਰੇ ਬੋਲ ਰਿਹਾ ਵੀ ਕੁੜੀ ਬਹੁਤ ਦੇਖ ਰਹੀ ਮੈਨੂੰ, ਹਨਾ। ਮੈਨੂੰ ਕਮੈਂਟ ਵੀ ਕੀਤਾ ਵੀ ਤੂੰ ਸੜਕ ਤੇ ਜਾਂਦੀ ਭੈਣ ਚ ਕੁੜੀ ਬਾਰੇ ਇਹ ਬੋਲ ਰਿਹਾ ਵੀਡੀਓ ਵਿੱਚ, ਤੂੰ ਚੱਜ ਦਾ ਕੋਈ ਸੁਨੇਹਾ ਦੇ ਲੋਕਾਂ ਨੂੰ, ਤੂੰ ਕੁੜੀਆਂ ਬਾਰੇ ਗੱਲਾਂ ਕਰ ਰਿਹਾ, ਹਨਾ, ਤੂੰ ਵੀਡੀਓ ਬਣਾ ਰਿਹਾ। ਬਿਲਕੁਲ ਬਿਲਕੁਲ, ਤੇਰੀ ਘਰੀ ਭੈਣ ਬੈਠੀ, ਭੈਣ ਚ ਉਹ ਵੀ ਤੇਰੀ ਧੀ ਕੁੜੀ ਹੈ, ਤੇਰੀ ਭੈਣ ਆ, ਕੱਲ ਨੂੰ ਕੋਈ ਮੁੰਡਾ ਦੇਖ ਕੇ ਛੇੜੇ ਗੱਲ ਬੋਲੇ, ਹਨਾ, ਤੇਰੀ ਭੈਣ ਬਾਰੇ ਤੈਨੂੰ ਕਿੱਦਾਂ ਦਾ ਲੱਗੂਗਾ? ਤੂੰ ਵੀਡੀਓ ਵਿੱਚ ਲੋਕਾਂ ਦੀਆਂ ਭੈਣਾਂ ਬਾਰੇ ਬੋਲ ਰਿਹਾ, ਇਹ ਤਾਂ ਬੜੀ ਮਾੜੀ, ਬਹੁਤ ਮਾੜੀ ਗੱਲ ਵੀਰੇ, ਬਹੁਤ ਮਾੜੀ ਗੱਲ। ਤੂੰ ਮੇਰਾ ਵੀਰ, ਬਿਲਕੁਲ ਵੀਰ, ਬਿਲਕੁਲ, ਜਿਹੜੀ ਵੀਡੀਓ ਚ ਇਹਨੇ ਕਹਿਣਾ, ਵੀਡੀਓ ਦਾ ਲਿੰਕ ਮੈਨੂੰ ਭੇਜੀ ਸ਼ਾ। ਜਰੂਰ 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 ਭੇਜਦਾ ਵੀਰੇ, ਤੈਨੂੰ ਮੈਂ ਹੁਣੇ ਭੇਜਦਾ, ਮੈਂ ਵੀਡੀਓ ਨੂੰ ਕਮੈਂਟ ਵੀ ਸਪੈਸ਼ਲ ਕੀਤਾ ਉੱਥੇ ਇਹ ਹੀ ਲਿਖ ਕੇ। ਕਮੈਂਟ ਦੀ ਵੀ ਫੋਟੋ ਭੇਜੀ ਤੂੰ, ਕਮੈਂਟ ਦੀ ਵੀ ਫੋਟੋ ਭੇਜੀ ਮੈਨੂੰ, ਖੋਤੀ ਦੇ ਬੱਚੇ ਨੇ ਕੰਮ ਮੋਸਟਰਾ ਦਿੱਤਾ। ਮੈਂ ਗਗਨ ਲਾਲੀ ਦੀ ਬੜੀ ਰਿਸਪੈਕਟ ਕਰਦਾ। ਬਿਲਕੁਲ ਬਿਲਕੁਲ ਵੀਰੇ, ਬਹੁਤ ਰਿਸਪੈਕਟ ਕਰਦਾ ਮੈਂ, ਕਿਹਾ ਮੁੰਡਾ ਮੈਂ ਬੜੀ ਤਾਰੀਫ ਕੀਤੀ ਦੀ, ਪਤਾ ਬਹੁਤ ਵਾਰੀ ਤਾਰੀਫ ਕੀਤੀ ਮੈਂ ਮੁੰਡੇ ਦੀ। ਮੈਂ ਹਾਂਜੀ ਹਾਂਜੀ ਦੇਖੀ ਦੇਖੀ ਵੀਰੇ ਦੇਖੀ, ਪਰ ਜੇ ਐਦਾਂ ਦੀਆਂ ਨਾ ਨਾ ਵੀਰੇ ਨਾ ਪੈਚ, ਬਿਲਕੁਲ ਬਿਲਕੁਲ, ਦੋ ਤਿੰਨ ਵੀਡੀਓ ਵੀਰੀ ਦੀ ਏਦਾਂ ਦੀ ਇਹਨਾਂ ਕੁੜੀਆਂ ਬਾਰੇ ਹੀ ਬੋਲਿਆ, ਮੈਨੂੰ ਬਹੁਤ ਲੱਗਿਆ, ਮੈਂ ਕਿਹਾ ਯਾਰ ਅਸੀਂ ਤੇਰੀ ਵੀਡੀਓ ਦੇ ਦੇਣ, ਤੂੰ ਭੈਣ ਚੋਂ ਹੱਸਣੀਆਂ ਦੇ ਰਿਹਾ, ਘਰੀ ਤੇਰੀ ਭੈਣ ਆ, ਤੂੰ ਵਿੱਚ ਬੈਠ ਕੇ ਵੀਡੀਓ ਬਣਾ ਰਿਹਾ, ਤੂੰ ਦੇਖ ਕੇ ਬੋਲ ਰਿਹਾ ਸਾਰੇ ਪਰ ਵੀ ਕੁੜੀ ਮੇਰੇ ਵੱਲ ਹੈ ਵੀ ਮੈਨੂੰ ਨਾਲੇ ਲੈ ਚੱਲੂਗੀ, ਪਤਾ ਨੀ ਕੀ ਬੋਲਦਾ ਕੋਈ ਬੋਲਿਆ, ਹਨਾ, ਤੇ ਦੂਜੀ ਦੇ ਨੀ ਭੈਣ ਰਾਮ ਰਹੀਮ ਦੀ, ਤੇ ਵਿੱਚ ਉਹਦੇ ਭਗਤਾਂ ਦੀ, ਰਾਮ ਰਹੀਮ ਰਾਮ ਰਹੀਮ ਰਾਮ ਰਹੀਮ ਦੀ ਨੇ ਕੀ ਪਖੰਡ ਫੜੇ ਆ ਵੀ, ਇਹਨੀ ਤਾਂ ਭੈਣ ਚੋ ਬਾਈ ਜੀ ਗੰਦ ਪਾ ਰੱਖਿਆ ਸਰਕਾਰਾਂ ਨਾਲ, ਸਾਡੀਆਂ ਜਮੇ ਬਿਲਕੁਲ ਸੁੱਤੀਆਂ ਪਈਆਂ, ਕੁੜੀਆਂ ਪਿਛਲੀ ਵਾਰ ਸਭ ਕਹਾ ਥਾ ਕਿ ਮਾਂ ਬਾਪ ਆਤੇ ਵੀ ਹੈ ਤੋ ਆਪਣੇ ਬੇਟੇ ਬੇਟੀ ਕਾ ਮਾਥਾ ਵੀ ਚੁੰਮਦੇ, ਤੋ ਵੋ ਵੀ ਬੇਟਾ ਆਪਕਾ ਮਨਜ਼ੂਰ ਸਬਕਾ। ਬਿਲਕੁਲ ਬਿਲਕੁਲ ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਾਡੇ ਲੋਕ ਵੀ ਨਾ ਸੁੱਤੇ ਪਏ, ਜਮੀਰਾ ਮਰ ਚੁੱਕੇ, ਜਦੋਂ ਬਲਾਤਕਾਰ ਹੁੰਦਾ ਫੇਰ ਤਾਂ ਲੈ ਕੇ ਮੋਮਬੱਤੀਆਂ ਲੈ ਕੇ ਨਿਕਲਦੇ ਨੇ, ਹਨਾ, ਵੀ ਹਾਂਜੀ ਬਲਾਤਕਾਰ ਹੋ ਗਏ ਹੋ ਗਿਆ। ਸੋਹਣੀ ਗੱਲ ਕੀਤੀ, ਹੁਣ ਸਾਰਾ ਕੋਈ ਕਿਸੇ ਨਾ ਕੋਈ ਮੋਮਬੱਤੀ ਨੀ ਕੱਢੀ, ਕੋਈ ਕੁਛ ਨੀ ਕੱਢੀ, ਹੁਣ ਬੜੇ ਸੋਹਣੇ ਘਰੀ ਬੈਠ ਰਹੇ ਸਰਕਾਰ ਨੂੰ ਵੋਟ ਦੇ ਰਹੇ, ਇੱਕ ਭੈਣ ਚੋ ਭਗਤ ਸਰਕਾਰਾਂ ਦੇ ਇੰਨੇ ਗੰਦੇ ਸਾਲੇ, ਵੀ ਸਾਲੇ ਉਹ ਸਰਕਾਰਾਂ ਨੇ ਤੁਹਾਨੂੰ ਕੁਛ ਨੀ ਦੇਣਾ, ਤੁਹਾਡੇ ਛਿੱਤਰੇ ਮਾਰਨੇ ਨੇ, ਤੁਸੀਂ ਮਿਹਨਤ ਕਰਨੀ ਆਪ, ਤੁਸੀਂ ਖਾਣਾ ਆਪ ਹੈ, ਕਿਸੇ ਨੇ ਤੁਹਾਨੂੰ ਘਰੀ ਦੇਣ ਨੀ ਆਉਣਾ ਹੈਗਾ। ਆਮ ਨੋਟ ਇੰਟਰਸਟਿਡ ਯਾਰ, ਮੈਨੂੰ ਸੁਣਨਾ ਹੀ ਨਹੀਂ ਹੈ। ਇਹ ਤੇ ਗੱਲ ਹੈ, ਇਹ ਤੇ ਗੱਲ ਹੈ, ਜੋ ਸਰਕਾਰਾਂ ਦੇ ਭਗਤ ਬਣ ਜਾਂਦੇ ਨੇ, ਅੰਨੇ ਭਗਤ ਬਣ ਜਾਂਦੇ ਸਰਕਾਰਾਂ ਦੇ। ਠੀਕ ਹੈ ਜੀ, ਆਪਣੇ ਬੰਦੀ ਸਿੰਘ ਬੈਠੇ ਉਹਨਾਂ ਵੀ ਨੀ, ਪੰਜਾਬ ਵੀ ਵੀਰੇ ਆਪਣਾ ਸੁੱਤਾ ਪਿਆ, ਕੋਈ ਬੰਦੀ ਸਿੰਘਾਂ ਬਾਰੇ ਕਿਸੇ ਮੁੰਡੇ ਨੇ ਤਾਂ ਕੋਈ ਗੱਲ ਨੀ ਕੀਤੀ, ਸਭ ਸੁੱਤੇ ਪਏ ਨੇ, ਸਭ ਨੂੰ ਸਿਰਫ ਆਪਣਾ ਦੇਖ ਰਿਹਾ, ਬਾਬੇ ਦੀ ਚਰਚਾ, ਹਰੇਕ ਵੀਡੀਓ ਦੇਖ ਲਓ, ਹਰੇਕ ਪੰਜਾਬੀ ਦਾ ਕਮੈਂਟ ਹੋਊਗਾ, ਕਿਸੇ ਦਾ ਇਹ ਕਮੈਂਟ ਨੀ ਦੇਖਿਆ ਤੱਕ ਵੀ ਹਾਂ ਭਾਈ ਬੰਦੀ ਸਿੰਘਾਂ ਨੂੰ ਕਿਉਂ ਨੀ ਰਿਹਾ ਕਰਦੇ ਤੁਸੀਂ, ਜਿਹਨਾਂ ਦੇ ਕੇਸ ਵੀ ਮੁੱਕ ਲਿਓ ਵੀ ਅੰਦਰ ਬੈਠੇ ਨੇ, ਕੋਈ ਵਲੋਗਰ ਨੀ ਬੋਲਦਾ, ਕੋਈ ਯੂਟਿਊਬਰ ਨੀ ਬੋਲਦਾ, ਕੋਈ ਇੰਸਟਾਗ੍ਰਾਮਰ, ਕੋਈ ਟਿਕਟੋਕਰ, ਕੁਛ ਨੀ ਬੋਲਣਾ ਭਾਈ ਜੀ, ਕੋਈ ਬੰਦਾ ਨੀ ਬੋਲਦਾ, ਇੰਜੋਏ ਕਰੋ ਨਾ ਯਾਰ, ਹਮਕੋ ਕੀ ਫਰਕ ਪੜਦਾ, ਇਹਨਾਂ ਨੂੰ ਬਾਈ ਜੀ ਕੋਈ ਲੈਣਾ ਦੇਣਾ ਨੀ, ਇਹਨਾਂ ਨੂੰ ਕੋਈ ਲੈਣਾ ਦੇਣਾ, ਇਹਨਾਂ ਨੂੰ ਸਿਰਫ ਭੈਣ ਚੋਂ ਦੇ ਪੈਸਿਆਂ ਤੱਕ ਹੈ, ਆ ਦੀਪ ਮੁੱਠ ਮਾਰੂ ਦੇਖ ਲਓ ਭੈਣ ਚੋਂ ਨੇ ਕਿਆ ਗੰਦ ਪਾਇਆ ਵਾ, ਇਹ ਕਿਹੜੇ ਪਖੰਡ ਪੜੇ ਵੇ, ਮਸਾਂ ਹੀ ਕਿਤੇ ਗ੍ਰਹਿ ਮੁੱਕਿਆ ਕਦੇ ਬੱਲੇ ਬੱਲੇ।
ਬਦਨਾਮ ਕਰ ਰਹੇ ਕੌਮ ਨੂੰ ਕਿਆ ਦੇਣ ਤੁਸੀਂ ਕੌਮ ਨੂੰ ਕਿਆ ਸਿਖਾ ਰਹੇ ਵੀ ਭੈਣ ਚੋ ਨਚਾਰ ਪੂਰਾ ਕਰੋ ਆਪਣੀ ਜਨਾਨੀਆਂ ਦਿਖਾਓ ਸਰਦਾਰ ਬੰਦਾ ਤਾਂ ਜਨਾਨੀ ਦੀ ਇੱਜ਼ਤ ਕਰਦਾ ਵੀ ਉਹਨੂੰ ਸਾਂਭ ਕੇ ਰੱਖਦਾ ਤੁਸੀਂ ਭੈਣ ਚੋ ਨੰਗੀਆਂ ਕਰ ਕਰ ਦਿਖਾਈ ਜਾਂਦੇ ਚੱਲ ਥੈਂਕ ਯੂ ਮੇਰਾ ਵੀਰ ਮੈਂ ਅਗਲੀ ਕੋਲ ਚੱਕ ਲਾਂ ਹੈ ਠੀਕ ਹੈ ਵੀਰ ਠੀਕ ਹੈ ਵੀਰ ਧੰਨਵਾਦ ਧੰਨਵਾਦ ਥੈਂਕ ਯੂ ਹੈਲੋ ਬਾਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਕੌਣ ਤੇ ਕਿੱਥੋਂ ਬੋਲ ਰਿਹਾ ਮੇਰਾ ਭਰਾ ਮੇਰਾ ਨਾਮ ਵੀਰੇ ਜਰਿੰਦਰ ਸਿੰਘ ਆ ਜਗਰਾਓ ਉਦੋਂ ਬੋਲਦਾ ਜਗਰਾਓ ਤੋਂ ਨਕੋਦਰ ਰੋਡ ਤੇ ਪਿੰਡ ਆਪਣਾ ਬੋਦਰ ਵਾਲਾ ਜੀ ਜੀ ਹੁਕਮ ਕਰੋ ਉਸਤਾਦ ਜੀ ਹੁਕਮ ਕਰੋ ਮੇਰੇ ਇੱਕ ਤਾਂ ਪਹਿਲਾਂ ਦਾ ਫਿਰੋ ਇਹਨਾਂ ਦੇ ਜੱਟ ਬਾਬੇ ਆਲੇ ਹੋਰ ਜਿਹੜੇ ਜੱਟ ਬਾਬੇ ਕਰਕੇ ਜਿਹੜੇ ਜਿਹੜਾ ਜੱਟ ਬਾਬੇ ਵਾਲਾ ਇਹਨੂੰ ਕੋਈ ਕੰਮ ਹੈ ਔਰ ਸਿੱਧੂ ਦੀ ਖਬਰ ਲਾਉਣ ਤੋਂ ਬਿਨਾਂ ਮੈਨੂੰ ਯਾਦ ਰੱਖਣ ਦੇ ਬਾਰੇ ਹਾਫ ਟੈਟੂ ਤਾਂ ਬਣ ਗਿਆ ਬਾਈ ਪੂਰੀ ਬਾਂਹ ਕਵਰ ਕਰਨੀ ਆ ਚੈਸਟ ਦੇ ਉੱਤੇ ਹਵੇਲੀ ਬਣਾਉਣੀ ਆ ਮੈਂ ਨਾ ਕਿ ਸ਼ੈਫ ਦੀ ਜੋਬ ਕਰਦਾ ਬਈ ਮੇਰੀ ਤਨਖਾਹ 12,000 ਰੁਪਏ ਆ ਕੋਈ ਕੰਮ ਨਹੀਂ ਵੀਰੇ ਕੋਈ ਉੱਥੋਂ ਦਾ ਮੋਟੀ ਰਕਮ ਆਉਣੀ ਆ ਤਾਂ ਹੀ ਤਾਂ ਸਿੱਧੂ ਦਾ ਨਾਮ ਲਿਖਦੇ ਵਿੱਚ ਸਾਲੇ ਬਿਲਕੁਲ ਬਿਲਕੁਲ ਸਿੱਧੂ ਤੂੰ ਹੋਰ ਜਿਹੜੇ ਆ ਜਿਹੜੇ ਆ ਜਿਹੜੇ ਹੋਰ ਵਿੱਚ ਐਡਾਂ ਲਾਉਂਦੇ ਜਾਦੂ ਟੂਣੇ ਵਾਲੀਆਂ ਵਸ਼ੀਕਰਨ ਕਰ ਲਿਆ ਫਲਾਨਾ ਕਰ ਲਿਆ ਇਹਨਾਂ ਦੀ ਭੈਣ ਦੀ ਮਤਲਬ ਹੋਰ ਸੁਣਦੇ ਆ ਆਹੋ ਨਹੀਂ ਨਹੀਂ ਇੱਦਾਂ ਕਰਦੇ ਇੱਦਾਂ ਕਰਦੇ ਨੇ ਅੱਛਾ ਮੇਰਾ ਵੀਰ ਤੂੰ ਇਹ ਦੱਸ ਮੈਨੂੰ ਕਿ ਅੱਜ ਮੈਚ ਸੀ ਹਾਂਜੀ ਮੈਚ ਹਾਰ ਗਿਆ ਇੰਡੀਆ ਦੈਟਸ ਇਟ ਐਂਡ ਹਿਟ ਵੈਲ ਸਾਊਥ ਅਫਰੀਕਾ ਵਿਨ ਹੋਰ ਕੀ ਵੀਰੇ ਮੈਚ ਬੜਾ ਫਸਿਆ ਯਾਰ ਪਰ ਐਂਡ ਤੇ ਹਾਰ ਗਏ ਵੀਰੇ ਆਪਾਂ ਐਂਡ ਤੇ ਹਾਰ ਗਏ ਹੈ ਚੱਲ ਕੋਈ ਨਹੀਂ ਜੇ ਤਾਰ ਬਣੀ ਇਕੜੇ ਤੇ ਜਿੱਤਣਾ ਤੇ ਇਕੜੇ ਹਾਰਨਾ ਵੇ ਜਾ ਮਰ ਸਾਲੋ ਮਗਰ ਜੇ ਯਾਦ ਰੱਖਣਾ ਕਿ ਤੁਮ ਸਭ ਜਹਾਂ ਕ੍ਰਿਕਟ ਦੇਖਦੇ ਰਹਿ ਜਾਓਗੇ ਵਾਹ ਤੁਹਾਡੇ ਦੇਸ਼ ਕੇ ਨੇਤਾ ਦੇਸ਼ ਵੇਚ ਚੁਕਾ ਹੋਗੇ ਯਾਦ ਰੱਖਣਾ ਯਾਦ ਰੱਖਣਾ ਤੇ ਹੋਰ ਪੰਜਾਬ ਦਾ ਕੀ ਹਾਂ ਇਹ ਤਾਂ ਹੈ ਬਈ ਕੀ ਹਾਲਾਤ ਨੇ ਇਸ ਟਾਈਮ ਸਰਕਾਰ ਕੀ ਕਰ ਰਹੀ ਭਗਵੰਤ ਮਾਨ ਦੀ ਸਰਕਾਰ ਕੀ ਕਰ ਰਹੀ ਹੈ ਇੱਕ ਹੀ ਕੰਮ ਝੂਠ ਬੋਲੋ ਝੂਠ ਬੋਲੋ ਝੂਠ ਬੋਲੋ ਬਾਰ ਬਾਰ ਬੋਲੋ ਬਾਰ ਬਾਰ ਬੋਲੋ ਬਾਰ ਬਾਰ ਬੋਲੋ ਇਹ ਵੀਰੇ ਕੁਛ ਨੀ ਕਰ ਰਹੀ ਇਹਨਾਂ ਨੇ ਸਿੱਖਾਂ ਨੂੰ ਢਾ ਲਾਉਣ ਦਾ ਕੰਮ ਕਰ ਰਹੀ ਹੈ ਇਸ ਵਕਤ ਤਾਂ ਪੂਰਾ ਵੀ ਮਤਲਬ ਕਿ ਜਿਹੜੇ ਸਿੱਖੀ ਦੀ ਗੱਲ ਕਰਦੇ ਆ ਉਹਨਾਂ ਬੰਦਿਆਂ ਨੂੰ ਦਬੋਚਣ ਦੀ ਗੱਲ ਕਰਦੇ ਆ ਇਹ ਫੁੱਦੂ ਆ ਜਿਹੜੇ ਉਹਨੂੰ ਉਹ ਤੋਂ ਕੀ ਕਰਾਉਣਾ ਬੂਝੜ ਤੋਂ ਬਾਹਰ ਲਿਆ ਕੇ ਉਹ ਤੋਂ ਰੇਸ਼ਮ ਰੇਸ਼ਮ ਮੋਹੇ ਤੋਂ ਜਿਹੜੇ ਆਪਣੇ ਸਿੰਘ ਆ ਵਿਚਾਰੇ ਹਮ ਐਸੇ ਬਾਪ ਹੈ ਜੋ ਦੁਸ਼ਮਨੋਂ ਕੇ ਲੀਏ ਅਕੇਲੇ ਹੀ ਕਾਫੀ ਹੈ ਆਪਣੇ ਸਿੰਘ ਵਿਚਾਰੇ ਸਜ਼ਾ ਕੱਟੀ ਬੈਠੇ ਸੂਰਮੇ ਹਨਾ ਜਿਨ੍ਹਾਂ ਨੇ ਸਾਰੀ ਉਮਰ ਹੀ ਆਪਦੀ ਕੌਮ ਲਈ ਲਾਤੀ ਉਹਨਾਂ ਨੂੰ ਸਾਲੇ ਉਹਨਾਂ ਦੀ ਬਾਤ ਵੀ ਨੀ ਪੁੱਛਦੇ ਮੈਂ ਵੀਰੇ ਹੁਣ ਤੁਹਾਡੇ ਕਹਿਣ ਦੇ ਟਵਿੱਟਰ ਚਲਾਇਆ ਵਾ ਮੈਂ ਹੈਸ਼ਟੈਗ ਪਾ ਕੇ ਤੁਹਾਨੂੰ ਵੀ ਵਿੱਚ ਟੈਗ ਕਰਦਾ ਉਹਨਾਂ ਇਹਨਾਂ ਨੂੰ ਸਾਰਿਆਂ ਨੂੰ ਪਾਉਣਾ ਹੁੰਦਾ ਫ੍ਰੀ ਸਿੱਖ ਪ੍ਰਿਜਨਰ ਫ੍ਰੀ ਜੱਗੀ ਨਾਓ ਸਾਰਿਆਂ ਨੂੰ ਠੋਕਦਾ ਇਹਨਾਂ ਨੂੰ ਗੁੱਡ ਮੇਰਾ ਵੀਰ ਗੁੱਡ ਮੇਰਾ ਵੀਰ ਬਹੁਤ ਸੋਹਣਾ ਤੇ ਇਹ ਜਿਹੜੇ ਵਲੋਗਰ ਏ ਆ ਦੀਪ ਮਠਾਰੂ ਵੇਖੋ ਤੁਸੀਂ ਘਰ ਵਾਲੀ ਤਾਂ ਕਿੱਦਾਂ ਹਰ ਵਾਰੀ ਡੇਲੀ ਯਾਰ ਉਹ ਯਾਰ ਪੈਸੇ ਸੋਹਣੇ ਯੂਟਿਊਬ ਦਿੰਦੀ ਏ ਅੰਨੀ ਦਿਓ ਕੋਈ ਗੈਪ ਪਾ ਲਓ ਹਫ਼ਤੇ ਬਾਅਦ ਪਾ ਦਿਓ ਡੇਲੀ ਇਹਨਾਂ ਨੇ ਕੰਮ ਫੜ ਲਿਆ ਡੇਲੀ ਅੱਜ ਮੇਰੀ ਘਰ ਵਾਲੀ ਦਾ ਚੈੱਕਅਪ ਹੋਇਆ ਅੱਜ ਅਸੀਂ ਅਲਟਰਾਸਾਊਂਡ ਕਰਾਇਆ ਅੱਜ ਅਸੀਂ ਆਪਣੀ ਘਰ ਵਾਲੀ ਵਾਸਤੇ ਪੈਂਪਰ ਜੇ ਖਰੀਦ ਲਏ ਅੱਜ ਮੈਂ ਬੱਚਾ ਚੈੱਕ ਕਰਨ ਵਾਲੀ ਮਸ਼ੀਨ ਲਿੱਤੀ ਕੀ ਭੈਣ ਜੀ ਡਰਾਮੇ ਫੜੇ ਨੇ ਯਾਰ ਇਹਨਾਂ ਨੇ ਇਹਨਾਂ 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 ਨੂੰ ਦੇਖ ਕੇ ਛੋਟੇ ਜਵਾਕ ਵਿਗੜਦੇ ਆ ਤੇ ਉਹ ਵੀ ਸੋਚਦੇ ਆ ਵੀ ਪੜ੍ਹਾਈ ਤੋਂ ਕੀ ਲੈਣਾ ਯਾਰ ਆਪਣੀ 18-19 ਸਾਲ ਉਮਰ ਹੋ ਗਈ ਵੀ ਦਫਾ ਕਰ ਯੂਟਿਊਬ ਫੇਸਬੁੱਕ ਪੈਸੇ ਦਿੰਦੀ ਆ ਇੱਧਰ ਆਉਂਦੇ ਆ ਪੜ੍ਹ ਕੇ ਕੀ ਲੈਣਾ ਇੰਜੋਏ ਕਰੋ ਨਾ ਯਾਰ ਹਮਕੋ ਕੀ ਫਰਕ ਪੜਦਾ ਇਹਨਾਂ ਨੂੰ ਦੇਖ ਕੇ ਮੈਂ ਵੀ ਪਹਿਲਾਂ ਸੇਖਦਾ ਹੁੰਦਾ ਇਹਨਾਂ ਨੂੰ ਫੁੱਦੂਆਂ ਜਿਹਾਂ ਨੂੰ ਫਿਰ ਜਦੋਂ ਮੈਂ ਤੁਹਾਡਾ ਰੋਸਟ ਦੇਖਣਾ ਸ਼ੁਰੂ ਕੀਤਾ ਫਿਰ ਮੇਰੇ ਦਿਮਾਗ 'ਚ ਗੱਲ ਪਈ ਸਮਝ ਪਈ ਹੁਣ ਮੈਂ ਮਤਲਬ ਇੰਨਾ ਇੰਪ੍ਰੈਸ ਹੋਇਆ ਹੋਇਆ ਰੋਸਟ ਦੇਖ ਦੇਖ ਤੁਹਾਡਾ ਤੇ ਫਰੈਸ਼ੀ ਬਾਈ ਦਾ ਪੋਡਕਾਸਟ ਵੀ ਦੇਖਦਾ ਥੈਂਕ ਯੂ ਮੇਰਾ ਵੀਰ ਇੱਕ ਭੈਣ ਬੜੇ ਚਿਰ ਦੀ ਕਾਲ ਕਰਦੀ ਮੈਂ ਉਹਦੇ ਫੋਨ ਚੱਕ ਲਾ ਹੈ ਹਾਂਜੀ ਹਾਂਜੀ ਵੀਰੇ ਕੋਈ ਚੱਕ ਨਹੀਂ ਜ਼ਰੂਰ ਚੱਕੋ ਓਕੇ ਜੀ ਧੰਨਵਾਦ ਥੈਂਕ ਯੂ ਹੈਲੋ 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 ਹਾਂਜੀ ਭੈਣ ਸਤਿ ਸ੍ਰੀ ਅਕਾਲ ਵੀਰ ਜੀ ਸਤਿ ਸ੍ਰੀ ਅਕਾਲ ਧਰਮ ਓਏ ਹੋਏ
ਤੂੰ ਏਡੀ ਦੂਰ ਮੈਨੂੰ ਫੋਨ ਆ ਗਿਆ ਨਹੀਂ ਸੱਚ ਸਾਡੇ ਤੇ ਲੱਗੇ ਜਰਮਨ ਅੱਛਾ ਜਰ ਕਿਹੜੇ ਕਿਹੜੇ ਸ਼ਹਿਰ ਤੋਂ ਬੋਲ ਰਹੇ ਤੁਸੀਂ ਜਰਮਨ ਪੰਜ ਦਰਿਆ ਦੀ ਧਰਤੀ ਓ ਜਿੱਥੇ ਡੁੱਲ ਡੁੱਲ ਪੈਣ ਸ਼ਬਾਬ ਹੈਲੋ ਜੀ ਭੈਣ ਹੋਰ ਵੀਰ ਤੁਸੀਂ ਠੀਕ ਠਾਕ ਹੋ ਭੈਣ ਮੈਂ ਵਧੀਆ ਫਸਟ ਕਲਾਸ ਤੁਸੀਂ ਸੁਣਾਓ ਇਹ ਕੀ ਮੈਂ ਇਹਨਾਂ ਦੇ ਇੰਦਰਕੀਤ ਬਾਰੇ ਬੋਲਣਾ ਚਾਹੁੰਦੀ ਹਾਂ ਜੀ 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 ਬੋਲੋ ਤੁਸੀਂ ਭੈਣ ਤੂੰ ਕੌਣ ਹੈ ਵੇ ਇਹਨਾਂ ਨੇ ਵੀਰ ਕੀ ਗੰਦ ਪਾਇਆ ਇਹਨਾਂ ਨੇ ਹਮਕੋ ਕਿਆ ਪਤਾ ਬਤਾਈਏ ਆ ਲਚਾਰ ਜੀ ਹੈ ਜਿਹੜੀ ਜੀ ਜੀ ਇਹ ਇੰਦਰਕੀਤ ਇਹਨਾਂ ਨੇ ਲਿਖਿਆ 8 ਸਾਲ ਬਾਅਦ ਆਇਆ ਜਨਮ ਦਿਨ ਇਹਨਾਂ ਦੇ ਹਰਾਮ ਦੇ ਕੁੱਤਿਆਂ ਦੇ ਸਵੇਰੇ ਸ਼ਾਮ ਤੇ ਇਹਨਾਂ ਦੇ ਜਨਮ ਦਿਨ ਆਈ ਜਾਂਦੇ ਨੇ 8 ਸਾਲ ਬਾਅਦ ਕਿੱਦਾਂ ਆ ਗਿਆ ਏਦਾਂ ਕਰਦੇ ਨੇ ਪੈੜੇ ਇਹਨਾਂ ਗੱਲਾਂ ਤੋਂ ਗੁੱਸਾ ਦਾ ਸਾਡਾ ਗਾਇਸ ਨਾਲ ਸੀ ਨੇਲਸ ਕਰਵਾ ਕੇ ਲੱਭਦੇ ਫਿਰਦੇ ਆ ਇੰਦਰ ਦੇ ਲਈ ਕਰਾਊਨ ਹਰ ਦੂਜੇ ਦਿਨ ਤੀਜੇ ਦਿਨ ਬਾਅਦ ਹਰ ਹਫਤੇ ਜਨਮ ਦਿਨ ਹੁੰਦਾ ਕਿਸੇ ਨਾ ਕਿਸੇ ਦਾ ਤੇ ਰੋਟੀ ਹਾਂਜੀ ਹਾਂਜੀ ਇਸ ਤੋਂ 2 ਦਿਨ ਪਹਿਲਾਂ ਪਾਇਆ ਹੋਇਆ ਹਾਂਜੀ ਇਸ ਤੋਂ 2 ਦਿਨ ਪਹਿਲਾਂ ਪਾਇਆ ਹੋਇਆ ਗ੍ਰੈਂਡ ਪਾਰਟੀ ਜੀ ਤੇ ਉਸ ਤੋਂ 3 ਦਿਨ ਪਹਿਲਾਂ ਪਾਇਆ ਹੋਇਆ ਮੋਮ ਡੈਡ ਨਾਲ ਨਿਊ ਕਾਰ ਦੀ ਸੈਲੀਬ੍ਰੇਟ ਬਿਲਕੁਲ ਬਿਲਕੁਲ ਫਿਰ 8 ਸਾਲ ਬਾਅਦ ਕਿੱਦਾਂ ਸੈਲੀਬ੍ਰੇਟ ਕਰਦੇ ਨੇ ਗੁਜ਼ਾਰਿਸ਼ ਕਰਤਾ ਜਿਹੜੇ ਇਹਨਾਂ ਨੂੰ ਦੇਖਣ ਵਾਲੇ ਨੇ ਨਾ ਹਰਾਮ ਜਿਆਦੇ ਕੁੱਤੇ ਇਹਨਾਂ ਦੇ ਖੁਦੂ ਜਿਹੜੇ ਇਹਨਾਂ ਨੂੰ ਲਾਈਕ ਕਰਦੇ ਨੇ ਉਹ ਉਹਨਾਂ ਦੇ ਦਿਮਾਗ ਉਹਨਾਂ ਦਾ ਜਗ੍ਹਾ ਤੋਂ ਖਿਸਕਿਆ ਹੋਇਆ ਹਮਕੋ ਕਿਆ ਪਤਾ ਬਤਾਈਏ ਬਿਲਕੁਲ ਸਹੀ ਕਹਿ ਰਹੇ ਦੇਖ ਤਾਂ ਲਓ ਬੇਕਾਰ ਜੀਆਂ ਹਾਂਜੀ ਬੇਕਾਰ ਜੀਆਂ ਪਾ ਪਾ ਕੇ ਤੇ ਉਹਨਾਂ ਨੂੰ 2-2 2.5 ਲੱਖ ਵਿਊ ਦਿੱਤੇ ਪਏ ਨੇ ਭੈਣ ਇਹ ਤਾਂ ਇਹ ਜਿਹੜੀ ਕਿਰਤ ਫੈਸ਼ਨ ਜਿਹੜਾ ਕਿਰਤ ਫੈਸ਼ਨ ਕਰਦੀ ਏ ਖੁੱਲੇ ਖੁੱਲੇ ਪਜਾਮੇ ਪਾਉਂਦੀ ਹਾਂਜੀ ਹਾਂਜੀ ਉਹ ਤੁਹਾਨੂੰ ਫੈਸ਼ਨ ਉਹਦਾ ਸੋਹਣਾ ਸੋਹਣਾ ਲੱਗਦਾ ਤੇ ਮਜ਼ਾਰਾ ਪਿੰਡ ਚ ਕੋਈ ਮੇਰੀ ਪੋਤੀ ਕੰਨੀ ਝਾਕ ਵੀ ਜਾਵੇ ਵੀਰ ਬਿਲਕੁਲ ਹੀ ਘਟੀਆ ਲੱਗਦਾ ਆਪਣੇ ਸਹੁਰੇ ਦੀ ਚੱਕ ਚੱਕ ਆਪਣੇ ਖਸਮ ਦੇ ਚੱਕ ਚੱਕ ਪਾਈ ਜਾਂਦੀ ਆ ਆਹੋ ਵੇਖਲੋ ਸਹੁਰੇ ਨੱਚਦੀ ਦੇਖੇ ਕਿੱਦਾਂ ਹੁੰਦੀ ਆ ਬਾਂਦਰੀ ਵਾਂਗ ਤੇ ਉਹਦਾ ਘਰ ਵਾਲਾ ਡਮਰੂ ਵਜਾਈ ਜਾਂਦਾ ਤੇ ਆਪ ਟੱਪੀ ਜਾਂਦੀ ਆ ਬਾਂਦਰੀ ਮਾਂ ਤੁਹਾਨੂੰ ਮੇਰੀ ਸਾਹ ਲੱਗੇ ਮੈਂ ਨਹੀਂ ਖਾਣੀ ਨਹੀਂ ਤੁਹਾਨੂੰ ਮੇਰੀ ਸਾਹ ਲੱਗੇ ਮੈਂ ਨਹੀਂ ਖਾਣੀ ਤੁਹਾਨੂੰ ਮੇਰੀ ਸਾਹ ਮੈਂ ਮਰ ਜੂ ਕਿੰਨੂੰ ਮੈਂ ਰੋਟੀ ਪਾਣੀ ਖਾਣੇ ਛੱਡ ਦੂੰਗੀ ਤੇ ਉਹਦੀ ਵੇਖਲੋ ਸਹੇਲੀ ਜਿਹੜੀ ਸਮਤ ਹੈ ਉਹ ਕੀ ਕਰਦੀ ਨਾਲ ਹਾਂ ਕਰਦੀ ਆ ਨਾ ਕੱਲ ਮੈਂ ਵੇਖਿਆ ਭੈਣ ਕੱਲ ਨਾ ਬੋਲੀਆਂ ਪੈਣ ਦੋਨੇ ਜਣੀਆਂ ਸੋਰਾ ਵੀ ਵੇਖੇ ਸੋਫੇ ਤੇ ਬਹਿ ਕੇ ਤੇ ਅੱਜ ਹੀ ਅੱਜ ਆ ਵੇਖਿਆ ਬੋਲੀਆਂ ਕਿੱਦਾਂ ਪਾਉਂਦੀ ਮੇਨ ਹਾਂਜੀ ਹਾਂਜੀ ਸਹੁਰੇ ਨੂੰ ਵੀ ਪਤਾ ਲੱਗ ਗਿਆ ਨਾ ਵੀ ਇਸ ਅੱਗੋ ਪਿੱਛੋਂ ਦਿਖਾਉਣ ਤੋਂ ਤਾਂ ਵਿਊ ਆਉਂਦੇ ਨੇ ਤੇ ਵਿਊ ਤੋਂ ਪੈਸੇ ਆਉਂਦੇ ਨੇ ਸਹੁਰੇ ਨੂੰ ਵੀ ਪਤਾ ਲੱਗ ਗਿਆ ਨਾ ਇਸ ਗੱਲ ਦਾ ਤੇ ਇੱਕ ਹੋਰ ਗੱਲ ਸੁਣੋ ਵੀਰ ਜੀ ਤੇ ਇਹ ਸਵੇਰੇ ਸ਼ਾਮ ਸੈਲੀਬ੍ਰੇਟ ਕਰਦੇ ਨੇ ਉੱਚੀ ਬੋਲ ਤਬਕਾ ਮਾਰ ਤੇ ਉਹਨਾਂ ਤੇ ਪੈਸਾ ਨਹੀਂ ਲੱਗਦਾ ਹੈਗਾ ਪੈਸਾ ਲੱਗਦਾ ਜੇ ਆਪਣੀ ਮਿਹਨਤ ਦੀ ਕਮਾਈ ਹੋਊਗੀ ਨਾ ਉਹ ਕਦੇ ਵੀ ਨਹੀਂ ਲਾਉਣਗੇ ਹੁਣ ਤੁਸੀਂ ਦੇਖ ਲਓ ਮੈਂ ਮਤਲਬ ਮਿਹਨਤ ਦੀ ਕਮਾਈ ਕਰਦੀ ਹਾਂ ਤੇ ਗਰੋਸਰੀ ਲੈਣ ਵੀ ਉਸ ਦਿਨ ਜਾਈਦਾ ਜਿਸ ਦਿਨ ਆਫਰ ਲੱਗੇ ਹੁੰਦੇ ਨੇ ਹਾਂਜੀ ਬਿਲਕੁਲ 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 ਮਿਹਨਤ ਦੀ ਕਮਾਈ ਹੈ ਨਾ ਤੁਸੀਂ ਲਿਡਲ ਚ ਜਾਂਦੇ ਹੋ ਲਿਡਲ ਤੇ ਇਹ ਇਹਨਾਂ ਦੀ ਹਾਂਜੀ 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 ਤੇ ਇਹ ਸਵੇਰੇ ਸ਼ਾਮ ਇਹਨਾਂ ਦੀਆਂ ਪਾਰਟੀਆਂ ਹੁੰਦੀਆਂ ਨੇ ਤੁਹਾਨੂੰ ਕੀ ਲੱਗਦਾ ਤੁਹਾਡੇ ਵਿੱਚੋਂ ਜ਼ਿਆਦਾ ਸ਼ਾਪਿੰਗ ਕੌਣ ਕਰਦਾ ਹੈ ਕਿਉਂਕਿ ਉਹ ਮਿਹਨਤ ਦੀ ਕਮਾਈ ਨਹੀਂ ਹੈਗੀ ਉਹ ਹਰਾਮ ਦੀ ਕਮਾਈ ਹੈ ਇਹਦਾ ਘਰ ਵਾਲਾ ਅੱਗੋ ਪਿੱਛੋਂ ਦਿਖਾ ਕੇ ਤੇ ਪਾ ਲੈਂਦਾ ਵੀਡੀਓ ਤੇ ਵਿਊ ਆ ਜਾਂਦੇ ਨੇ ਉਹ ਤੇ ਤਾਂ ਕੋਈ ਮਿਹਨਤ ਨਹੀਂ ਲੱਗਦੀ ਨਾ ਬਾਈ ਬਿਲਕੁਲ ਬਿਲਕੁਲ ਭੈਣ ਇੱਦਾਂ ਗੱਲ ਹੈ ਤੁਸੀਂ ਸਹੀ ਗੱਲ ਕਹਿ ਰਹੇ ਹੋ ਹਾਂ ਉਹਦਾ ਕੈ ਹਾਂਜੀ ਉਹਦਾ ਕੈਮਰਾ ਚੱਕਣਾ ਤੇ ਕੈਮਰਾ ਚੱਕ ਕੇ ਅੱਗੋ ਮਾਰਦਾ ਪਿੱਛੋਂ ਮਾਰਦਾ ਚਲੋ ਜੀ ਤੇ ਇੱਕ ਬੈਠੇ ਨੇ ਹਰਾਮ ਦੇ ਇਹਨਾਂ ਨੂੰ ਦੇਖਣ ਵਾਲੇ ਪਤਾ ਨੀ ਕੀ ਇਹਨਾਂ ਚੋਂ ਕੱਢਦੇ ਨੇ ਕੀ ਪਾਉਂਦੇ ਨੇ ਤੇ ਜਿਹੜੇ ਪਹਿਣਾ ਇੰਸਟਾਗ੍ਰਾਮ ਬਣਾਉਂਦੇ ਨੇ ਇੰਡੀਆ ਰੀਲਾਂ ਬਣਾਉਂਦੇ ਨੇ ਜਾਂ ਜਿਹੜੇ ਬਾਹਰ ਟਿਕਟੋਕ ਤੇ ਬੈਠੇ ਹੁੰਦੇ ਮੂੰਹ ਕਾਲਾ ਕਰਕੇ ਤੁਸੀਂ ਬਾਹਰ ਰਹਿੰਦੇ ਜਰਮਨ ਰਹਿੰਦੇ ਟਿਕਟੋਕ ਤੇ ਵੇਖਿਆ ਕਿਦਾਂ ਮੁੰਡੇ ਮੂੰਹ ਕਾਲੇ ਕਰਕੇ ਬੈਠੇ ਹੁੰਦੇ ਨੇ ਹਾਂ ਦੇਖੋ ਵੀਰ ਉਹ ਕਿੰਨਾ ਗੰਦ ਵਕਰੇ ਹੁੰਦੇ ਨੇ ਨਾ ਵੀ ਇਹਨਾਂ ਨੂੰ ਮੈਨੂੰ ਇਹ ਨਹੀਂ ਸਮਝ ਆਉਂਦੀ ਇਹਨਾਂ ਦੇ ਮਾਂ ਬਾਪ ਦੇਖ ਕੇ ਇਹਨਾਂ ਨੂੰ ਬੜੀ ਸ਼ਾਬਾਸ਼ ਦਿੰਦੇ ਹੋਣਗੇ ਉਹ ਭੈਣ ਕੀ ਕਹਿੰਦੇ ਹੋਣਗੇ ਇਹਨਾਂ ਦੀ ਮਾਂ ਬਾਪ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਹਮਕੋ ਕਿਆ ਪਤਾ ਬਤਾਈਏ
ਉਹ ਜਿਹੜੇ ਕਾਲਾ ਮੂੰਹ ਕਰਕੇ ਬਹਿੰਦੇ ਨਾ ਉਹ ਇੰਡੀਆ ਟਿਕਟੋਕ ਚੱਲਦਾ ਨੀ, ਉਹਨਾਂ ਵਿਚਾਰਿਆਂ ਦੇ ਮਾਂ ਬਾਪ ਵੇਖਦੇ ਨੀ। ਹਾਂਜੀ ਦੇਖਦੇ ਨੀ ਹੈਗੇ ਨਾ। ਤੇ ਚਲੋ ਇੱਕ ਗੱਲ ਚੰਗੀ ਹੋਈ ਇੰਡੀਆ ਚੋ, ਵਧੀਆ ਟਿਕਟੋਕ ਬੰਦ ਹੋ ਗਿਆ, ਇੰਡੀਆ ਚੋ ਬੰਦ ਹੋ ਗਿਆ, ਬਹੁਤ ਵਧੀਆ ਕੰਮ ਹੋਇਆ। ਸਰਕਾਰ ਤੂੰ ਟਿਕਟੋਕ ਬੰਦ ਕਰ ਕੀਤਾ। ਫਿਰ ਵੀ ਜਿਹੜੇ ਆ ਬਲੌਗਰ ਵਗੈਰਾ ਗੰਦ ਪਾ ਰਹੇ ਨੇ ਨਾ, ਤੇ ਉਹਨਾਂ ਨੇ ਯੂਟਿਊਬ ਤੇ ਵੀ ਬੜਾ ਗੰਦ ਪਾਇਆ ਪਿਆ। ਤੇ ਹੁਣ ਮੇਰੀ ਗੱਲ ਸੁਣੋ, ਜਿਹੜੇ ਆਹ ਇਹਨਾਂ ਨੂੰ ਇਹ ਬਲੌਗਰਾਂ ਨੂੰ ਦੇਖਣ ਵਾਲੇ ਸਿਰਫ ਇੰਨਾ ਕੁ ਕਮੈਂਟ ਨੀ ਕਰ ਸਕਦੇ ਵੀ ਤੁਹਾਨੂੰ ਇੰਨੇ ਲੋਕ ਦੇਖ ਰਹੇ ਨੇ, ਵੀ 250-300 ਬੰਦਾ, ਕਿੰਨੇ ਕਿੰਨੇ ਇੱਕ ਇੱਕ ਬਲੌਗਰ ਨੂੰ 250-300 ਬੰਦਾ ਦੇਖ ਰਿਹਾ, ਤੋ ਕਿੰਨਾ ਜਾ ਕਿੰਨੇ ਬੰਦੇ ਹੋ ਗਏ, ਉਹ ਲੱਖਾਂ ਕਰੋੜਾਂ ਹੋ ਗਏ, ਤੇ ਉਹ ਇੱਕ ਇੰਨਾ ਕੁ ਕਮੈਂਟ ਨੀ ਕਰ ਸਕਦੇ। ਜਿਹੜੇ ਆਪਣੇ ਗੁਰਸਿੱਖ ਵੀਰ ਜੇਲਾਂ ਚ ਬੈਠੇ ਨੇ, ਇਹਨਾਂ ਨੀ ਕਰ ਸਕਦੇ ਵੀ ਸਿਰਫ ਉਹਦਾ ਹੀ ਤੁਸੀਂ ਇੱਕ ਛੋਟੀ ਜਿਹੀ ਵੀਡੀਓ ਉਹਨਾਂ ਤੇ ਬਣਾ ਕੇ ਪਾ ਦਿਆ ਕਰੋ, ਇਹਨਾਂ ਨੀ ਕਮੈਂਟ ਕਰ ਸਕਦੇ ਹੋ। ਇਹਨਾਂ ਨੂੰ ਕੋਈ ਕਦੀ ਬੰਦੀ ਸਿੰਘਾਂ ਦੀ ਨੀ ਗੱਲ ਕੀਤੀ ਭੈਣ, ਕਦੀ ਕੋਈ ਪੰਜਾਬ ਦੇ ਮੁੱਦਿਆਂ ਦੀ ਨੀ ਗੱਲ ਕੀਤੀ। ਤੇ ਥੈਂਕ ਯੂ ਮੇਰੀ ਭੈਣ, ਲਾਸਟ ਕੋਲ ਮੈਂ ਚੱਕ ਲਾ। ਹਾਂਜੀ ਓਕੇ ਓਕੇ ਵੀਰ, ਧੰਨਵਾਦ ਜੀ, ਧੰਨਵਾਦ ਧੰਨਵਾਦ ਭੈਣ। ਸ਼ਿਖਾ ਭੈਣ ਹਾਜ਼ਰ ਹੋ। ਹੈਲੋ, ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ, ਹੈਪੀ ਦੀਵਾਲੀ ਜੀ, ਹੈਪੀ ਦੀਵਾਲੀ, ਹੈਪੀ ਦੀਵਾਲੀ। ਸ਼ਿਖਾ ਭੈਣ ਕੀ ਹਾਲ ਚਾਲ? ਹਾਂਜੀ ਹਾਂਜੀ ਵਧੀਆ ਜੀ, ਵਧੀਆ, ਫਸਟ ਕਲਾਸ ਮੇਰੀ ਭੈਣ ਸ਼ਿਖਾ। ਹਾਂਜੀ ਹਾਂਜੀ ਸ਼ਿਖਾ ਭੈਣ, ਸੁਣਾਓ ਕੀ ਹਾਲ ਚਾਲ ਹੈ? ਹਾਂਜੀ ਅੱਜ ਤੁਹਾਡੀ ਇੰਟਰਵਿਊ ਲੈਣੀ ਹਲਕੀ ਹੈ ਜੀ। ਵਧੀਆ ਵਧੀਆ ਜੀ ਜੀ ਜੀ। ਅੱਜ ਭੈਣ ਤੁਸੀਂ ਬੋਲਣਾ, ਤੁਸੀਂ ਲਾਸਟ ਹੋ, ਤੁਹਾਡੀ ਕਾਲ ਹੈ, ਹੋ ਸਕਦਾ ਵੈਸੇ ਪ੍ਰੋਗਰਾਮ ਚ ਮੈਂ ਤੁਹਾਡੀ ਪਹਿਲੇ ਨੰਬਰ ਤੇ ਕਾਲ ਲਾਦਾ, ਸ਼ਾਇਦ ਦੂਜੇ ਨੰਬਰ ਤੇ ਲਾਦਾ, ਸ਼ਾਇਦ ਤੀਜੇ ਨੰਬਰ ਤੇ ਲਾਦਾ, ਪਰ ਵੈਸੇ ਤੁਹਾਡੀ ਅਸਲ ਚ ਲਾਸਟ ਕੋਲ ਹੈ। ਤੇ ਇਹ ਸੁਣਾਓ ਸ਼ਿਖਾ ਭੈਣ। ਵਧੀਆ ਵਧੀਆ ਵੀਰੇ, ਇੱਕ ਤਾਂ ਨਾ ਜਿਹੜਾ ਆ ਟੁੰਨੂ ਹੈ ਇਹਨੂੰ ਪਾਓ ਲੰਮਾ, ਆ ਤਾਂ ਸਿਰੇ ਦਾ ਕਹਿੰਦੇ ਨਾ ਦੱਲਾ, ਦੱਲਾ ਵੜ ਜੇ ਬਣਿਆ ਇਸੀ ਕਰਕੇ ਬਣਿਆ, ਆ ਜਿਹੜਾ ਕੰਜਰ ਹੈ ਨਾ ਦੱਲਾ, ਆ ਕੀ ਨਾਮ ਹੈ, ਟੁੰਨੂ, ਟੁੰਨੂ ਵੱਡੇ ਚਿਤਣਾ ਵਾਲਾ, ਆ ਸ਼ਿਵਮ, ਹਾਂ ਸ਼ਿਵਮ, ਟੁੰਨੂ ਟੁੰਨੂ ਇਹਨੂੰ ਕਹੋ ਮਜਾਦਿਆ, ਤੂੰ ਆਪਣੀ ਰਨ ਨਾ ਹੀਰਾ ਮੰਡੀ ਛੱਡਿਆ, ਟ੍ਰੇਨਾਂ ਤਾਂ ਚੱਲ ਪਈਆਂ ਨੇ ਪਾਕਿਸਤਾਨ ਜਾਂਦੀਆਂ ਨੇ, ਉੱਥੇ ਕਰਾਚੀ ਤੱਕ ਜਾਂਦੀਆਂ ਨੇ, ਉੱਥੇ ਬਿਠਾ ਆਪਣੀ ਰਨ ਨੂੰ ਛੱਡਿਆ ਹੀਰਾ ਮੰਡੀ, ਪੁੱਛੋ ਕਿਉਂ, ਇਹਨੇ ਨਾ ਜਿਹੜਾ ਕਰਵਾ ਚੂ ਵਾਲਾ ਬਲੌਗ ਸੀ ਨਾ ਉਹ ਚ ਆਪਣੀ ਜਨਾਨੀ ਦੀ ਛਾਤੀਆਂ, ਉਹ ਪੈਕਟ ਬਰਾ ਪਾਈ ਹੋਈ, ਫੋਕਸ ਲਾਇਆ ਹੋਇਆ ਸੀ ਪੂਰਾ, ਮੇਰੀ ਇੰਜਲ ਸੋਹਣੀ ਲੱਗ ਰਹੀ ਹੈ, ਮਿੰਟਾਂ ਦੇ ਪਿੱਛੋਂ ਇੰਜਲ ਸੋਹਣੀ ਲੱਗ ਰਹੀ ਹੈ, ਆਹ ਹਰਾਮ ਜਿਹੜਾ ਦੱਲਾ, ਹਰ ਬਲੌਗ ਚ ਤੁਸੀਂ ਨਾ ਟਰਾਈ ਕਰ ਲਿਓ, ਚੈੱਕ ਕਰ ਲਿਓ, ਹਰ ਬਲੌਗ ਚ ਪੁੱਛੇਗਾ ਮੇਰੀ ਇੰਜਲ ਸੋਹਣੀ ਲੱਗਣ ਰਹੀ ਹੈ, ਕਮੈਂਟ ਚ ਦੱਸਿਓ ਸੋਹਣੀ ਲੱਗਦੀ ਨਾ, ਫੋਕਸ ਹੋਏਗਾ ਛਾਤੀਆਂ ਦੇ ਉਹ ਨਕਲੀ ਜਾਲੀ ਮਾਲ ਦੇ ਉੱਤੇ, ਉਹ ਪੈਡਡ ਬਰਾ ਪਾ ਕੇ ਜਨਤਾ ਕੇ, ਚਲੋ ਮੁੰਡਿਆਂ ਨੂੰ ਤੁਹਾਨੂੰ ਨਹੀਂ ਸਮਝ ਆਉਂਦੀ, ਸਾਨੂੰ ਜਨਾਨੀਆਂ ਨੂੰ ਤਾਂ ਪਤਾ ਲੱਗ ਰਿਹਾ ਇਹਨੇ ਅਸਲੀ ਪਾਏ ਆ ਕਿ ਨਕਲੀ ਪਾਏ ਆ, ਨਕਲੀ ਹੁੰਦੇ ਬੜੀ ਕੁੱਤਾ ਬੜਾ, ਹਾਂ ਨਕਲੀ ਪੈਡਡ ਬਰਾ, ਐਡਾ ਦਾ ਸਕਿਨ ਹੁੰਦੀ ਨਹੀਂ, ਫਸਟ ਡਰੈਸ ਆ ਉਹੀ ਆ, ਫੁੱਦੂ ਬਣਾਉਂਦਾ ਜਨਤਾ ਨੂੰ, ਮੂੰਹ ਦੇਖ ਲਓ, ਮੂੰਹ ਛਾਤੀਆਂ ਦੇ ਫਰਕ ਹੀ ਨਹੀਂ ਕੋਈ ਉਹਦਾ, ਐਡਾ ਗੰਦਾ ਬੰਦਾ ਦੇਖ ਕੇ ਵੀ ਗਲੈਨ ਛੱਡਦੀ, ਆਹ ਆ ਬੰਦਾ ਇਹਨੇ ਰੱਖਿਆ ਕਰਨੀ ਆ, ਆ ਕਰਵਾ ਚੌਥ ਇਹਦੇ ਲਈ ਰੱਖਿਆ, ਦੱਲੇ ਲਈ ਰੱਖਿਆ ਸੀ ਇਹਨੇ ਤੁਸੀਂ ਨੇ, ਉਹਦੇ ਵੀ ਘੱਟ ਕਿਹੜਾ ਖਾਜ ਮੱਚਦੀ ਆ, ਔਰ ਜਿਹੜਾ ਮੁੱਠੜ ਦੀ ਵੀ ਸੁਣੋ, ਉਹਦਾ ਤਾਂ ਧਿਆਨ ਕਿਸੇ ਦਾ ਨੀ ਗਿਆ ਹੋਣਾ ਉਹਦੇ ਉਸ ਹਰਕਤ ਦੇ ਉੱਤੇ, ਉਹਦਾ ਇੱਕ ਬਲੌਗ ਆਇਆ ਸੀਗਾ ਜੀ, ਚਲੋ ਮਾਸਕ ਪਾ ਕੇ ਡਰਾਉਂਦਾ ਪਿਆ ਸੀਗਾ ਮੁੱਠੜ ਆਪਣੀ ਜਨਾਨੀ ਨੂੰ, ਤੇ ਉਹਨੇ ਨਾ ਸਟਾਰਟਿੰਗ ਚ ਨਾ ਬਲਰ ਕਰਤਾ, ਮੈਂ ਕਿਹਾ ਪਤਾ ਨੀ ਕਾਹਤੇ ਬਲਰ ਕੀਤਾ, ਅੱਗੇ ਪਿੱਛੇ ਤਾਂ ਕੁਛ ਨੀ ਕੀਤਾ ਸੀ, ਤੁਸੀਂ ਮੰਨੋ ਤੇ ਨੀ, ਸ਼ਾਇਦ ਕਿਸੇ ਦਾ ਧਿਆਨ ਨੀ ਗਿਆ, ਉਹਨੇ ਨਾ ਮੂੰਹ ਚ ਮੂੰਹ ਲਿਪ ਕਿਸ ਕੀਤੀ ਆ, ਔਰ ਉਹ 2 ਸੈਕਿੰਡ ਦਾ ਕਲਿੱਪ ਹੈਗੀ ਆ, 2 ਸੈਕਿੰਡ ਦੀ, ਉਹ ਸ਼ਾਇਦ ਕਿਸੇ ਦਾ ਨੀ ਧਿਆਨ ਗਿਆ ਹੋਏਗਾ, ਲਿਪ ਕੇ ਸਾਨੂੰ ਬਲਰ ਕਰਤਾ, ਕੀ ਕਰ ਰਹੇ ਹੋ ਬੰਦਾ ਕਿ ਫੁੱਦੂ, ਹਾਂਜੀ ਪਹਿਲਾਂ ਮੈਂ ਤੁਹਾਨੂੰ ਸ਼ੇਅਰ ਕਰਾਂਗੀ ਕਲਿੱਪ, ਮੈਂ ਸੇਵ ਕੀਤੀ ਹੋਈ ਆ, ਲਿੰਕ ਪਾ ਦੇਣਾ ਮੈਨੂੰ, ਲਿੰਕ ਪਾਣੀ ਨੇ ਤੁਸੀਂ ਮੈਨੂੰ ਸਾਰੇ, ਹਾਂਜੀ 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 ਹਾਂਜੀ, ਤੇ ਆ ਮੁੱਠੜ ਦੀ ਆ ਕਰਤੂਤ ਹੈਗੀ ਆ, ਆ ਕਿੱਥੋਂ ਕਹਿੰਦੇ ਕਿ ਇਹਨੂੰ ਝੱਲਾ ਹੈਗਾ ਭੋਲਾ, ਕਿਤੇ ਇਹਨੂੰ ਚੁੰਮੀਆਂ ਲੈਣ ਦਾ ਪਤਾ, ਬੱਚੇ ਜੰਮਣ ਦਾ ਪਤਾ, ਦਵਾਈਆਂ ਖਾ ਕੇ ਸਾਰੀਆਂ ਗੱਲਾਂ ਦਾ ਪਤਾ ਹੈ, ਚੂੜਾ ਪਾਇਆ ਤੇ ਅਸ਼ਲੀਲ ਕੰਮ ਕਰਦੇ ਪਏ ਨੇ ਕਰਵਾ ਚੌਥ ਪਾਉਂਦੇ ਪਏ ਨੇ, ਉਹ ਤੁਹਾਡੀ ਉਹ ਬੜੇ ਗੰਦੇ ਬੜੇ ਮੂੰਹ ਚ ਮੂੰਹ ਪਾ ਰਹੇ, ਬਿਲਕੁਲ ਚੂੜਾ ਪਾਇਆ, ਉਹ ਮਾਰੋ ਮਾਰ ਹਸਬੈਂਡ ਵਾਈਫ ਨੀ, ਦੱਲੇ ਵਾ ਦੱਲੇ ਦੱਲੇ ਹੋ ਤੁਸੀਂ ਸਾਰੇ ਦੱਲੇ, ਆ ਜਿਹੜੇ ਬੰਦੇ ਆਪਣੇ ਆਪ ਨੂੰ ਮਰਦ ਕਹਿੰਦੇ ਆ, ਇੰਦਰ ਹੋ ਗਿਆ ਪੰਜਾਬੀ ਬਲੌਗਰ ਜਿਹੜਾ ਛਾਤੀ ਪੱਟ ਕੇ ਕਹਿੰਦਾ ਸੀ ਮੈਂ ਮਰਦ, ਸਿਰੇ ਦਾ ਕਹਿੰਦਾ ਸੁਣਦਾ ਮੇਰੇ ਤੋਂ ਗੰਦੀਆਂ ਗਾਲਾਂ, ਬੇਗੋਵਾਲ ਦਾ ਕੁੱਤਾ, ਬੇਗੋਵਾਲ ਦਾ ਜਿਹਨੂੰ ਕਹਿੰਦੇ ਬੀ ਬੀ ਤੋਂ ਇੱਕ ਗੱਲ ਪੈਂਦੀ ਹੈ, ਉਹ ਹੈ ਕੁੱਤਾ ਬੰਦਾ,
ਤੇ ਆ ਇਹਦਾ ਆ ਜਿਹੜਾ ਹੈ ਨਾ ਮੁੱਠੜ ਦਾ ਜਿਹੜਾ ਕੀ ਲੱਗੇ ਇਹਨੂੰ ਭੈਣ ਦਾ ਖਸਮ ਉਹ ਆਪਣੇ ਬਲੌਗ ਚ ਉਹ ਮੰਗਦਾ ਪਿਆ ਡੋਨੇਸ਼ਨ ਆਪਣਾ ਘਰ ਹੋਮ ਟੂਰ ਕਰਾ ਰਹੇ ਆ ਤੇ ਕਹਿੰਦਾ ਪਿਆ ਸਾਡੀ ਕਿਚਨ ਏਦਾਂ ਦੀ ਹੈ ਅਸੀਂ ਤਾਂ ਲੋਕਾਂ ਦੇ ਘਰ ਇਨਡਾਇਰੈਕਟਲੀ ਭੀਖ ਮੰਗਦਾ ਪਿਆ ਸਿੱਧੀ ਗੱਲ ਆ ਭਾਲਦਾ ਪਿਆ ਉਹ ਵਾਲੇ ਕੰਮ ਪੁਰਾਣੇ ਵਾਲੇ ਔਰ ਜਿਹੜੀ ਮੰਚਨ ਦਾ ਵੀ ਮਾਰੋ ਇਹਨੂੰ ਪਾਓ ਪਾਓ ਮੰਚਾਂ ਨੂੰ ਹੋਣਿਆਂ ਨੂੰ ਆ ਜਿਹੜਾ ਡਰਾਮੇ ਕਰਦੇ ਨਾ ਚੰਗੇ ਬਣਨ ਦੇ ਕਿ ਸਾਡੇ ਤੋਂ ਚੰਗਾ ਕੋਈ ਨਹੀਂ ਹੈ ਇਹਨਾਂ ਦੀ ਕਰਤੂਤ ਦੱਸਾਂ ਇਹਨਾਂ ਨੇ ਹਰ ਬਲੌਗ 'ਚ ਨਾ ਹਰ ਦੂਸਰੇ ਬਲੌਗ 'ਚ ਆ ਜਦ ਕਿਤੇ ਬੈੱਡ 'ਤੇ ਬੈਠਦੇ ਆ ਨਾ ਆਪਣੀ ਸੱਸ ਵਾਲੇ ਕਮਰੇ 'ਚ ਪਿੱਛੇ ਦਾ ਬੈਕਗਰਾਊਂਡ ਦੇਖ ਲਓ ਇਹਦੀ ਇਹਦੀ ਸੱਸ ਦੀ ਇਹਦੇ ਸਹੁਰੇ ਦੀ ਪੱਠੀਆਂ ਬਨੈਨਾ ਪੁੱਠੀਆਂ ਚੰਗੀਆਂ ਹੋਣਗੀਆਂ ਇਹ ਨੌਨਸੈਂਸ ਗੱਲਾਂ ਕੀ ਹੈ ਕਾਮਨ ਸੈਂਸ ਦੀ ਗੱਲ ਨਹੀਂ ਹੈ ਕਿ ਤੁਸੀਂ ਪਬਲਿਕ ਵਰਲਡ ਵਾਈਡ ਜਾਣਾ ਹੈਗਾ ਤੁਹਾਡਾ ਬਲੌਗ ਜਾਣਾ ਔਰ ਜਦੋਂ ਪਿੱਛੋਂ ਕੋਠੀਆਂ ਸਲਵਾਰਾਂ ਦਿਖਾਣੀਆਂ ਸਾਨੂੰ ਪੱਠੀਆਂ ਦਿਖਾਣੀਆਂ ਆਪਣੀ ਸੱਸ ਦੀ ਚੱਟਣਾ ਤੇ ਲੈ ਲਾ ਤੂੰ ਰੰਗ ਦੀ ਸੱਸ ਦੀ ਸੁੰਘ ਤੂੰ ਬੈਠ ਕੇ ਸਾਨੂੰ ਕਿਉਂ ਸੁਧਾਉਂਦੀ ਪਈ ਹੈ ਗੰਦੀ ਕਿੰਨੀ ਗਲੈਨ ਚੜ੍ਹਦੀ ਪਿੱਛੇ ਪੁੱਠੇ ਕੱਪੜੇ ਪਏ ਹੋਏ ਆ ਟੰਗੇ ਪਏ ਹੋਏ ਆ ਗੰਦੀ ਔਰਤ ਪੁੱਠੇ ਸਿੱਧੇ ਕੱਪੜੇ ਪਿੱਛੇ ਟੰਗੇ ਹੋਣਗੇ ਨੌਨਸੈਂਸ ਹਰਕਤਾਂ ਕਰਨਗੀਆਂ ਓਦਾਂ ਆਪਣੇ ਆਪ ਨੂੰ ਬੰਦੀ ਬੜੀ ਸੋਫਿਸਟੀਕੇਟਡ ਹੈਗੀ ਹੈ ਬੜੀ ਇੱਜ਼ਤਦਾਰ ਹੈਗੀ ਗੱਲਾਂ ਏਦਾਂ ਕਰੇਗੀ ਜਿੱਦਾਂ ਇਸ ਤੋਂ ਚੰਗੀ ਕੋਈ ਨਹੀਂ ਹੈ ਜਦਕਿ ਸਾਰਾ ਸਕ੍ਰਿਪਟਡ ਹੁੰਦਾ ਹੈ ਸਦਾ ਤੁਸੀਂ ਜੇ ਸਲੋ ਕਰਕੇ ਦੇਖੋ ਨਾ ਮਿੰਟ ਮਿੰਟ ਬਾਅਦ ਕੱਟ ਹੈਗੇ ਆ ਲਿਖ ਕੇ ਬੋਲਦੀ ਹੈ ਕਿ ਮੇਰੇ ਤੋਂ ਚੰਗੀ ਕੋਈ ਹੈ ਹੀ ਨਹੀਂ ਤੇ ਉਹ ਇੰਦਰ ਦਾ ਤਾਂ ਕਹਿਣਾ ਹੀ ਗਿਆ ਤਾਂ ਸਾਰਿਆਂ ਨੇ ਸਿਰੇ ਦਾ ਦੰਦ ਪਾਇਆ ਸਿਰੇ ਦਾ ਜਿੰਨੇ ਗਾਲਾਂ ਪੈਣ ਔਰ ਕੀ ਨਾਮ ਹੈ ਅੱਜ ਕੀ ਕਹਿੰਦੇ ਨੂੰ ਸਾਰੇ ਜੰਮਣ ਤੇ ਹੁਣ ਮੁੱਠੜ ਨੇ ਜੰਮਤਾ ਲੱਗੇ ਹੱਥ ਮੇਰੇ ਖਿਆਲ ਇੰਦਰ ਕਿਹੜਾ ਤਾਂ ਵੀ ਜੰਮਦਾ ਨਹੀਂ ਹੈ ਕੀ ਪਤਾ ਹੁਣ ਕੁਛ ਬੱਚੇ ਹੀ ਨਹੀਂ ਕੰਟੈਂਟ ਇਹਨਾਂ ਕੋਲ ਕੀ ਪਤਾ ਪੰਜਾਬੀ ਬਲੌਗਰ ਵੀ ਜੰਮਣ ਨੂੰ ਬੈਠ ਜਾਵੇ ਬੱਚੇ ਜੰਮ ਲਓ ਕੰਟੈਂਟ ਹੋ ਗਿਆ ਤਾਂ ਪਹਿਲੇ ਔਰ ਮੰਚਨ ਵਾਲਾ ਤਮਾਸ਼ਾ ਕਰਨਾ ਇਹਨਾਂ ਨੇ ਜਿਦਾਂ ਮੰਚਨ ਹਰਾਂ ਜਦੀ ਉਹ ਹੁਣ ਤੱਕ ਕਰਦੀ ਪਈ ਹੈ ਕਿ ਬਰ ਕਬੀਰ ਨੇ ਇਹ ਖਾ ਲਿਆ ਕਬੀਰ ਨੇ ਉਹ ਖਾ ਲਿਆ ਫਲਾਨਾ ਡਿਮਕਣਾ ਜਿੱਦਾਂ ਬੱਚਾ ਨੀ ਜੰਮਤਾ ਕਿ ਪਤਾ ਨੀ ਕਿਹੜੀ ਸੁੰਡ ਜੰਮਤੀ ਇਹਨੇ ਏਡਾ ਗੰਦ ਮਚਾਏ ਲੋਕੀ ਸਮਝਦੇ ਨਹੀਂ ਆ ਲੋਕੀ ਕਹਿੰਦੇ ਅਸੀਂ ਗੰਦੇ ਆ ਉਹ ਆਪਣੇ ਧੀ ਜਿਹੜੇ ਬੋਲਦੇ ਨਾ ਅਸੀਂ ਗੰਦੇ ਆ ਆਪਦੇ ਧੀ ਭੈਣ ਕਰੋ ਨੰਗੇ ਤੁਸੀਂ ਉਹ ਕਹਿੰਦੇ ਕਿ ਆਪਾਂ ਉਹਨਾਂ ਨੇ ਵੀ ਆਪਦੀਆਂ ਧੀਆਂ ਭੈਣਾਂ ਨੂੰਹਾਂ ਨੂੰ ਏਦਾਂ ਕਰਨਾ ਹੋਣਾ ਆ ਉਹਨਾਂ ਨੂੰ ਮਿਰਚਾਂ ਲੱਗਦੀਆਂ ਜਿਹੜੇ ਸਾਡੇ ਉਹ ਪੰਜੇ ਚ ਬੋਲਦੇ ਆ ਸ਼ੀਖਾ ਭੈਣ ਗੰਦ ਪਾਇਆ ਇਹਨਾਂ ਨੇ ਹਾਂਜੀ ਹਾਂਜੀ ਵੀਰੇ ਪਾਣੀ ਪੀ ਲਓ ਥੋੜਾ ਜਿਹਾ ਨਹੀਂ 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 ਠੀਕ ਆ ਗੁੱਸਾ ਚੜਦਾ ਹੈ ਕਿਉਂ ਇਹਨਾਂ ਨੂੰ ਤਾਂ ਜਿਹੜੇ ਛੜੇ ਮਲੰਗੇ ਠਰਕੀ ਹੈਗੇ ਉਹਨਾਂ ਦਾ ਤਾਂ ਸਰਦਾ ਦਾ ਜਿਹਨਾਂ ਨੇ ਬੱਚੇ ਜੰਮੇ ਨਾ ਜਿਹਨਾਂ ਨੂੰ ਪਤਾ ਕਿ ਹਾਂ ਬਈ ਸਾਡੇ ਔਲਾਦਾਂ ਨਾਲ ਨਾ ਕੁਛ ਹੋ ਜਾਵੇ ਏਦਾਂ ਦਾ ਸਾਨੂੰ ਨੀ ਚਾਹੀਦਾ ਤੇ ਸਾਡੀ ਧੀ ਦਾ ਜਿਹੜਾ ਖਸਮ ਆਵੇ ਜਵਾਈ ਐਨ ਕੰਜਰਾਂ ਚੋਂ ਆਵੇ ਜਾਂ ਮੇਰੇ ਮੁੰਡੇ ਦੀ ਜਿਹੜੀ ਨੂੰਹ ਆਵੇ ਮੈਨੂੰ ਦੁੱਖ ਲੱਗਦਾ ਕਿ ਕੱਲ ਨੂੰ ਕੋਈ ਨੂੰਹ ਐਸੀ ਜੇ ਇਸੇ ਸੋਸਾਇਟੀ ਚੋਂ ਵੜਨੀ ਮੇਰੇ ਪੱਲੇ ਪੈਣੀ ਹੈ ਇਸੇ ਸੋਸਾਇਟੀ ਚੋਂ ਜਵਾਈ ਪੱਲੇ ਪੈਣਾ ਮੇਰੇ ਇਟਸ ਬੈਟਰ ਕਿ ਸਾਡੀ ਇੱਕ ਕੋਸ਼ਿਸ਼ ਰਵੇ ਜਨਾਨੀ ਬਰਥਡੇ ਮਨਾ ਰਹੀ ਹੈ ਤੇ ਬੜਾ ਟੱਪਦਾ ਪਿਆ ਇਹਦੇ ਲੈਂਡਲੋਰਡਰ ਨੇ ਕੋਈ ਗਿਫਟ ਜਾ ਦੇਤਾ ਏਡਾ ਲਾਲਚੀ ਕੁੱਤਾ ਸੱਚੀ ਗੱਲ ਹੈ ਜਿਹੜਾ ਕੁੱਤੇ ਦੀ ਸ਼ਕਲ ਨੀ ਹੁੰਦੀ ਜਿਹੜਾ ਬਾਹਰ ਖੜੇ ਹੁੰਦਾ ਕੁੱਤਾ ਗਿਆ ਕੁੱਤਾ ਬਸ ਮਹਿਲ ਜਾਵੇ ਕੁੱਤਾ ਬੰਦਾ ਨਾ ਉਹਦਾ ਤਾਂ ਪਤਾ ਮੈਂ ਖੁਦ ਲਾਈਵ ਦੇਖ ਕੇ ਆਈ ਆ ਗਲੀ ਚ ਸੁਣ ਕੇ ਆਈ ਆ ਬਿੱਗੋ ਵਾਲ ਦੁਰਾਹਾ ਮੇਰੇ ਪੇਕੇ ਤੋਂ 10-15 ਮਿੰਟ ਦਾ ਰਸਤਾ ਨੀ ਗਿਣ ਕੇ 10 ਮਿੰਟ ਉਸ ਤੋਂ ਵੱਧ ਹੀ ਬੋਲਤਾ ਮੈਂ 10 ਮਿੰਟ ਸਹੀ ਸਭ ਪਤਾ ਉਹਦੇ ਬਾਰੇ ਕੁੱਤੇ ਬਾਰੇ ਤੇ ਸ਼ੀਖਾ ਭੈਣ ਆਰਾਮ ਰੀਮ ਨੇ ਕੀ ਕੰਮ ਫੜਿਆ ਵੇਖ ਲਓ ਤੁਸੀਂ ਮਗਰ ਕਿਉਂ ਮੈਂ ਤੇਰਾ ਕਿਆ ਵਿਗਾੜਾ ਥਾ ਰਾਮ ਰੀਮ ਜੇਲ ਚੋਂ ਬਾਹਰ ਆ ਗਏ ਹੈ 40 ਦਿਨਾਂ ਵਾਸਤੇ ਗੱਲਾਂ ਹੈ ਮੈਂ ਤਾਂ ਆਪ ਹੈਰਾਨ ਹੁੰਦੀ ਆ ਕੀ ਲੋਕੀ ਏਡੇ ਅੰਨੇ ਹੋਏ ਲੋਕਾਂ ਨੂੰ ਬਿਮਾਰੀਆਂ ਕਿਉਂ ਨੀ ਠੀਕ ਕੀਤੀ ਸਾਰੇ ਲੋਕੀ ਕਿਉਂ ਮਰਦੇ ਪਏ ਨੇ ਚਲੋ ਠੀਕ ਜਨਤਾ ਹੋਈ ਬੁੱਧ ਹਾਂਜੀ ਜੀ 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 ਮੇਰੀ ਭੈਣ ਫੇਰ ਕਰਾਂਗੇ ਆਪਾਂ ਗੱਲ ਬੋਲਣ ਡਿਆ ਇੰਡੀਆ ਤੋਂ ਛੱਤੀਗੜ੍ਹ ਤੋਂ ਵੈਸੇ ਆਪਾਂ 2 ਸਾਲ ਕੈਨੇਡਾ ਰਹਿ ਕੇ ਆਏ ਆ ਅਮਨ ਮੇਰਾ ਨਾਂ ਆ ਕੋਈ ਨੀ ਸਾਹ ਲੈ ਕੇ ਬੋਲ ਸਾਹ ਲੈ ਕੇ ਬੋਲ ਅੱਛਾ ਹੁਣ ਕੋਈ ਚੱਕਰ ਨੀ ਪਖੰਡੀ ਬਾਬੇ ਦੀ ਤੇਰਾ ਬਾਹਰ ਛੁੱਟ ਕੇ ਆਇਆ ਵਾ ਆਹੋ
ਚਲੋ ਬਾਈ ਵੇਖੋ ਪਾਰਟੀਆਂ ਨੂੰ ਤਾਂ ਸ਼ਰਮ ਰਹਿ ਨਹੀਂ ਗਈ ਵੋਟਾਂ ਪਿੱਛੇ ਉਹਨਾਂ ਨੇ ਕੁਛ ਵੀ ਕਰਨਾ ਤੁਸੀਂ ਵੀਡੀਓ ਵੇਖੀ ਹੋਣੀ ਕੁੜੀਆਂ ਉਹਨਾਂ ਤੇ ਕੀ ਜਾਣਦੀਆਂ ਫਲਾਇੰਗ ਕਿੱਸਾਂ ਲੈਣ ਤੇ ਦੂਜਾ ਤੇ ਤੀਜਾ ਆ ਵੇਖ ਲਓ ਕੁੜੀਆਂ ਨੂੰ ਤੇ ਫਿਰ ਜਦੋਂ ਬਲਾਤਕਾਰ ਹੁੰਦੇ ਨੇ ਇਹਨਾਂ ਨਾਲ ਜਦੋਂ ਬਲਾਤਕਾਰ ਹੁੰਦੇ ਨੇ ਨਾ ਫਿਰ ਤੇ ਫਿਰ ਰੋਲਾ ਪਾਉਂਦੇ ਨੇ ਵੀ ਬਲਾਤਕਾਰ ਕਰਤਾ ਬਾਬੇ ਨੇ ਪਹਿਲਾਂ ਇਨਵੀਟੇਸ਼ਨ ਆਪ ਦੇ ਰਹੇ ਨੇ ਉੱਥੇ ਬਾਈ ਤੁਹਾਨੂੰ ਨੀ ਪਤਾ ਬਾਬੇ ਦਾ ਕੈਰੈਕਟਰ ਉੱਥੇ ਬਾਈ ਜਾ ਕੇ ਕਹਿੰਦੀਆਂ ਵਾ ਕਿ ਮੈਂ ਰੋਟੀ ਨਹੀਂ ਖਾਦੀ ਮੈਨੂੰ ਫਲਾਇੰਗ ਕਿੱਸ ਦੇ ਦੋ ਤੇ ਦੂਜਾ ਤੇ ਬਾਈ ਸ਼ਰਮ ਹੀ ਲਾ ਛੱਡੀ ਆਪਣੀਆਂ ਕੁੜੀਆਂ ਨੇ ਮਤਲਬ ਪੜ੍ਹੀਆਂ ਲਿਖੀਆਂ ਬਾਈ ਪੜ੍ਹੀ ਲਿਖੀਆਂ ਕੁੜੀਆਂ ਇਹੋ ਜਿਹੇ ਕੰਮ ਕਰਦੀਆਂ ਬਾਈ ਜਿਹੜੇ ਕੁੜੀਆਂ ਨਾਲ ਉਹਨੇ ਗਲਤ ਕੰਮ ਕੀਤਾ ਹੋਵੇ ਉਹਨਾਂ ਦਾ ਜਦੋਂ ਪਰਿਵਾਰ ਉਹ ਵੀਡੀਓ ਵੇਖੂਗਾ ਉਹਨਾਂ ਦਾ ਕੀ ਬੀਤੂਗੀ ਪਿਛਲੀ ਵਾਰ ਸਭ ਕਹਾ ਥਾ ਉਹ ਤੇ ਨਾਲੇ ਯਾਰ ਕੁੜੀ ਏ ਜਿਹੜੀਆਂ ਕੁੜੀਆਂ ਮੈਂ ਸਿਰਫ ਉਸ ਕੁੜੀ ਨੂੰ ਕਹਿ ਰਿਹਾ ਜਿਹੜੀ ਫਲਾਇੰਗ ਕਿਸ ਮੰਗਦੀ ਪਈ ਸੀ ਬਾਬੇ ਕੋਲੋਂ ਵੇਖ ਜੇ ਉਸ ਹਾਂਜੀ ਮੈਂ ਵੀ ਉਹਨੂੰ ਆਹ ਗੱਲ ਮੈਂ ਉਹਨੂੰ ਹੀ ਕਹਿਣ ਦਿਆ ਹਾਂ ਵੇਖੋ ਉਹ ਜਿਹੜੀ ਕੁੜੀ ਨੂੰ ਫਲਾਇੰਗ ਕਿਸ ਮੰਗਦੀ ਪਈ ਸੀ ਜੇ ਉਹਦੇ ਨਾਲ ਕੱਲ ਨੂੰ ਕੋ ਬਾਬਾ ਕਰਦੇ ਮਾੜੀ ਉਹਨੀ ਕੀ ਕਰਦੇ ਮੰਨ ਲਓ ਉਹਦਾ ਰੇਪ ਕਰਤਾ ਕੱਲ ਬਾਬੇ ਨੇ ਫਿਰ ਆਪ ਇਨਵੀਟੇਸ਼ਨ ਦਿੰਦੀ ਨੀ ਪਈ ਜਦੋਂ ਤੈਨੂੰ ਪਤਾ ਬਾਬੇ ਦਾ ਕਰੈਕਟਰ ਕਿੱਦਾਂ ਦਾ ਔਰ ਰੇਪ ਦੇ ਕੇਸ ਚ ਅੱਗੇ ਗਿਆ ਵੇ ਅੰਦਰ ਫਿਰ ਤੂੰ ਕਿਉਂ ਉਹਦੇ ਕੋਲ ਫਲਾਇੰਗ ਕਿੱਸਾ ਮੰਗਦੀ ਨਾਲੇ ਬਾਈ ਉਹ ਕਨਵਿਕਟਡ ਆ ਉਹ ਕਨਵਿਕਟਡ ਆ ਵੀ ਨਹੀਂ ਕਿ ਉੱਤੇ ਲੱਗੇ ਉਹ ਕਨਵਿਕਟ ਹੋ ਚੁੱਕੇ ਆ ਬਿਲਕੁਲ ਸਾਬਤ ਹੋ ਚੁੱਕੇ ਦੋਸ਼ ਵੀ ਸਾਬਤ ਵੀ ਹੋ ਗਏ ਬਿਲਕੁਲ ਬਿਲਕੁਲ ਇਹ ਗੱਲ ਸੋਹਣੀ ਗੱਲ ਏ ਵੀ ਕੋਈ ਉੱਤੇ ਇਲਜ਼ਾਮ ਨਹੀਂ ਲੱਗੇ ਮਤਲਬ ਪੜੀਆਂ ਲਿਖੀਆਂ ਕੁੜੀਆਂ ਬਾਈ ਕੀ ਕਰੀ ਜਾਂਦੀਆਂ ਵੇਖ ਲੋ ਤੇ ਉਹਦੇ ਭਗਤ ਵੀ ਜ਼ਿਆਦਾ ਪੜੇ ਲਿਖੇ ਬਾਈ ਆਹੀ ਸ਼ਾਰਟ ਹੈ ਸਿੰਪਲੀ ਹਾਂ ਤੇ ਉਹਦੇ ਭਗਤ ਵੀ ਪੜੇ ਲਿਖੇ ਵੇਖ ਲੋ ਤੇ ਅਮਨ ਵੀਰੇ ਥੈਂਕ ਯੂ ਮੇਰੇ ਬਾਕੀ ਬਾਈ ਮੈਂ ਤਾਂ 2 ਸਾਲ ਕੈਨੇਡਾ ਰਹਿ ਕੇ ਆ ਉੱਥੇ ਵੀ ਆਹੀ ਹਾਲ ਸੀ ਅੱਛਾ ਸਿੱਧੀ ਗੱਲ ਦੱਸਾਂ ਤੇ ਤੈਨੂੰ ਪਤਾ ਹੀ ਯਾਰ ਇੱਥੇ ਵੀ ਅੰਧ ਭਗਤੀ ਬੜੀ ਏ ਇੱਥੇ ਵੀ ਡੇਰੇ ਆਏ ਨੇ ਬਸ ਉਹੀ ਹਾਲ ਸੀ ਇੱਥੇ ਨੂਰਮੈਲ ਨਹੀਂ ਜਿਹੜਾ ਨੂਰ ਚਲੀ ਜਾਂਦਾ ਉਹੀ ਨੂਰ ਜਿਹੜਾ ਨੂਰਮੈਲੀ ਬਾਬਾ ਨਹੀਂ ਜਿਹੜਾ ਫ੍ਰਿਜ 'ਚ ਲੱਗਾ ਹਾਂਜੀ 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 ਉਹਦੇ ਇੱਥੇ ਵੀ ਡੇਰੇ ਨੇ ਇਟਲੀ 'ਚ ਵੀ ਡੇਰੇ ਯੂਰਪ 'ਚ ਵੀ ਡੇਰੇ ਤੇ ਉਹਦੇ ਅੰਧ ਭਗਤ ਪਤਾ ਕਿੱਥੇ ਤੱਕ ਉਹਦਾ ਲੈਵਲ ਗਿਆ ਅੰਧ ਭਗਤੀ ਦਾ ਉਹ ਬਾਬਾ ਮਰ ਗਿਆ ਉਹਦੀ ਲਾਸ਼ ਨੂੰ ਹਰ ਐਤਵਾਰ ਨਵਾਉਂਦੇ ਨੇ ਉਹਦੀ ਲਾਸ਼ ਦਾ ਜਿਹੜਾ ਪਾਣੀ ਨਹੀਂ ਹੁੰਦਾ ਉਸ ਤੋਂ ਬਾਅਦ ਸੰਗਤ ਚ ਵਰਤਾਇਆ ਜਾਂਦਾ ਉਹ ਪਾਣੀ ਵਾਹਿਗੁਰੂ ਵਾਹਿਗੁਰੂ ਬਾਈ ਹੁਣ ਦੱਸੋ ਕੀ ਬੋਲੋਗੇ ਜੁੱਤੀ ਬੋਲਣ ਜੋਗਾ ਛੱਡਦੇ ਜਾਂ ਨਹੀਂ ਜੁੱਤੀ ਨੂਰ ਮਹਿਲ ਵਾਲੇ ਬਾਬੇ ਜੁੱਤੀ ਨੂਰ ਆਹੋ ਆਹੋ ਬੜੇ ਆਹੋ ਆਹ ਸਵਾਦ ਆ ਗਿਆ ਬਾਈ ਬਹੁਤ ਬਾਕੀ ਬਾਕੀ ਬਰੋ ਲਵ ਯੂ ਆ ਮੈਂ ਸ਼ਾਰਟ ਹੀ ਰੱਖੂੰਗਾ ਜਾਂ ਲੰਬਾ ਨਹੀਂ ਕਰੂੰਗਾ ਲਵ ਯੂ ਬਰੋ ਖਿੱਚੀ ਰੱਖੋ ਕੰਮ ਬਰੋ ਤੇਰੀ ਪ੍ਰੋਗਰਾਮ ਤੇਰੀ ਕਾਲ ਨਾਲ ਐਂਡ ਕਰਨ ਲੱਗੇ ਆ ਠੀਕ ਹੈ ਵੀਰ ਤੂੰ ਕੱਟ ਦੇ ਫੋਨ ਬਸ ਹੁਣ ਉਧਰੋਂ ਤੇ ਅਸੀਂ ਮੈਂ ਵੀ ਐਂਡ ਕਰਦਾਗਾ ਓਕੇ ਬਾਈ ਓਕੇ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਤੇ ਇਹ ਸੀ ਜੀ ਅੱਜ ਦਾ ਪ੍ਰੋਗਰਾਮ ਬਹੁਤ ਜਲਦੀ ਇੱਕ ਰੋਸਟਿੰਗ ਵਾਲੀ ਵੀਡੀਓ ਆ ਲੱਗੀ ਹੈ ਤਿੰਨ ਚੌਥੇ ਦਿਨ ਬਾਅਦ ਰੋਸਟਿੰਗ ਵਾਲੀ ਵੀਡੀਓ ਆ ਲੱਗੀ ਹੈ ਤੇ ਜੇ ਇਹ ਪ੍ਰੋਗਰਾਮ ਨਹੀਂ ਵਧੀਆ ਲੱਗਾ ਹੋਣਾ ਥੋੜ੍ਹਾ ਜਿਹਾ ਫਨੀ ਹੈ ਨਾ ਕਈ ਵਾਰ ਆ ਕੇ ਕਈ ਮੈਨੂੰ ਕਮੈਂਟ ਆਉਂਦੇ ਭਾਅ ਜੀ ਤੁਸੀਂ ਨਾ ਕਦੀ ਰੋਸਟਿੰਗ ਵਾਲੀ ਕਰਿਆ ਕਰੋ ਕੋਲਾ ਨਾ ਲਿਆ ਕਰੋ ਯਾਰ ਇੱਦਾਂ ਨਾ ਦਿਲ ਜਿਹਾ ਲੱਗਾ ਰਹਿੰਦਾ ਨਾਲੇ ਤੁਹਾਨੂੰ ਵਰਾਇਟੀ ਮਿਲ ਜਾਂਦੀ ਨਾਲੇ ਹੈ ਨਾ ਭੈਣ ਭਰਾ ਦੀ ਗੱਲਾਂ ਸੁਣਨ ਨੂੰ ਮਿਲ ਜਾਂਦੀਆਂ ਵੀ ਬਾਕੀ ਕੀ ਸੋਚਦੇ ਨੇ ਰੋਸਟਿੰਗ ਵਾਲੀ ਵੀਡੀਓ ਤਾਂ ਆਪਣੀ ਹੈ ਹੀ ਹੈ ਅਤੇ ਬਾਕੀ ਸਾਰੇ ਟੱਚ ਦੇਣੇ ਪੈਂਦੇ ਨੇ ਸਮਝੀ ਦਿੰਦੀ ਗੱਲ ਅਤੇ ਅੱਛਾ ਜੀ ਬਾਕੀ ਭੁੱਲ ਚੁੱਕ ਮਾਫ਼ ਅਤੇ ਜਿਹੜੀ ਮੈਂ ਗੱਲ ਰੇਪ ਵਾਲੀ ਨਹੀਂ ਕੀਤੀ ਵੀ ਬਾਅਦ 'ਚ ਰੇਪ ਹੁੰਦਾ ਉਹ ਸਿਰਫ ਉਸ ਕੁੜੀ ਨੂੰ ਕਹੀ ਹੈ ਅਤੇ ਕੋਈ ਕੌਂਟਰਵਰਸੀ ਜੀ ਨਾ ਬਣਾ ਲਿਓ ਵੀ ਹੈ ਇੱਦਾਂ ਕਹਿੰਦਾ ਅਤੇ ਬਾਕੀ ਜੇ ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਨਾ ਚਾਹੁੰਦੇ ਹੋ ਤਾਂ ਸਾਡਾ ਲਿੰਕ ਹੈ ਡਿਸਕ੍ਰਿਪਸ਼ਨ ਦੇ ਵਿੱਚ ਇੰਸਟਾਗ੍ਰਾਮ ਦਾ ਉੱਥੇ ਫੋਲੋ ਕਰ ਲਓ ਉੱਥੇ ਸਟੋਰੀ ਪਾ ਦਿੱਤੀ ਹੁੰਦੀ ਹੈ ਅਤੇ ਕਦੋਂ ਕਾਲ ਕਰਨਾ ਫਿਰ ਨੰਬਰ ਵੀ ਦੇ ਦਿੱਤਾ ਹੁੰਦਾ ਵਟਸਐਪ ਦਾ ਇਸ ਕਰਕੇ ਇੰਸਟਾਗ੍ਰਾਮ 'ਤੇ ਫੋਲੋ ਕਰ ਲਓ ਅਤੇ ਫੇਸਬੁੱਕ ਦਾ ਵੀ ਲਿੰਕ ਹੈ ਵਿੱਚ ਨਾ ਉਹ 'ਤੇ ਵੀ ਫੋਲੋ ਕਰ ਲਓ ਜੇ ਕਰਨਾ ਕਿਉਂਕਿ ਉੱਥੇ ਉਹ ਵੀਡੀਓ ਮੈਂ ਪਾਉਂਦਾ ਜਿਹੜੀਆਂ ਯੂਟਿਊਬ 'ਤੇ ਨਹੀਂ ਹੈ ਕੁਛ ਕੁ ਵੀਡੀਓ ਨਾ ਯੂਟਿਊਬ 'ਤੇ ਨਹੀਂ ਹੈ ਯੂਟਿਊਬ ਮੈਨੂੰ ਪਰਮਿਸ਼ਨ ਨਹੀਂ ਦਿੰਦੀ ਪਾਉਣ ਦੀ ਉਹ ਫਿਰ ਮੈਂ ਉਹਦੇ 'ਤੇ ਹੁਣ ਪਾਣੀਆਂ ਸ਼ੁਰੂ ਕੀਤੀਆਂ ਨੇ ਵੈਸੇ ਅਤੇ ਬਾਕੀ ਠੀਕ ਹੈ ਜੀ ਮਿਲਦੇ ਕਿਸੇ ਅਗਲੀ ਵੀਡੀਓ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।